ਤੁਸੀਂ ਵੇਖ ਰਹੇ ਹੋ ਜਸ ਪੰਜਾਬੀ। ਮੈਂ ਹਾਂ ਤੁਹਾਡੇ ਨਾਲ ਹਰਕੀਰਤ ਸਿੰਘ ਆਲੂਵਾਲੀਆ। ਜਿੰਨੇ ਵੀ ਦਰਸ਼ਕ ਇਸ ਟਾਈਮ ਇਸ ਪ੍ਰੋਗਰਾਮ ਨੂੰ ਵੇਖ ਰਹੇ ਨੇ ਆਲ ਓਵਰ ਵਿਸ਼ਵ ਦੇ ਵਿੱਚ, ਜਿੱਥੇ ਕਿਤੇ ਵੀ ਇਹ ਪ੍ਰੋਗਰਾਮ ਬ੍ਰੌਡਕਾਸਟ ਹੋ ਰਿਹਾ, ਸਾਰੇ ਦਰਸ਼ਕਾਂ ਨੂੰ ਪਿਆਰ ਅਤੇ ਅਦਬ ਸਹਿਤ ਸਤਿ ਸ੍ਰੀ ਅਕਾਲ। ਇਸ ਮੰਚ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਸਾਰੇ ਮਸਲਿਆਂ ਨੂੰ ਅਸੀਂ ਲੈ ਕੇ ਆਈਏ, ਔਰ ਜਿਵੇਂ ਕਿ ਜਸ ਪੰਜਾਬੀ ਲਗਾਤਾਰ ਤੁਹਾਨੂੰ ਪ੍ਰੋਮੋ ਵੀ ਵਿਖਾ ਰਿਹਾ ਸੀਗਾ ਕਿ ਕਈ ਸਾਰੀ ਗੱਲਬਾਤ ਅੱਜ ਅਸੀਂ ਇਸ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਕਰਾਂਗੇ। ਜਿਹੜਾ ਪੂਰਾ ਵੀਕ ਹੈਗਾ, ਜਿਵੇਂ ਅਸੀਂ ਦੁਪਹਿਰ ਨੂੰ ਵੀ ਤੁਹਾਡੇ ਅੱਗੇ ਇਸ ਗੱਲ ਨੂੰ ਕਿਹਾ ਸੀਗਾ ਕਿ ਅਸੀਂ ਇਸ ਵੀਕ ਨੂੰ ਨਹੀਂ ਭੁੱਲ ਸਕਦੇ, ਭਾਵੇਂ ਕਿੰਨੀ ਵੀ ਜਨਰੇਸ਼ਨਸ ਅੱਗੇ ਆ ਜਾਣ, ਪਰ ਇਹ ਵੀਕ ਨਹੀਂ ਭੁੱਲਿਆ ਜਾ ਸਕਦਾ, ਕਿਉਂਕਿ ਇਸ ਵੀਕ ਦੇ ਵਿੱਚ ਸਟਾਰਟਿੰਗ ਫਰੋਮ ਜੂਨ 1 ਟਿਲ ਜੂਨ 6 ਤੱਕ ਇਹ ਜਿਹੜੇ ਪੂਰੇ ਵੀਕ ਸੀਗਾ, 6 ਦਿਨ ਸੀਗੇ, ਇਹ ਕੌਮ ਅਤੇ ਉਹਨਾਂ ਦੇ ਜਿਹੜੀ ਵਿਚਾਰਧਾਰਾ ਸੀਗੀ ਉਹਦੇ ਵਿੱਚ ਦੀ ਲੜਾਈ ਸੀਗੀ। ਅੱਜ ਇਸ ਗੱਲ ਨੂੰ ਮੈਂ ਜ਼ਰੂਰ ਕਹਾਂਗਾ ਕਿ ਫਰੀਡਮ ਆਫ ਐਕਸਪ੍ਰੈਸ਼ਨ ਆਫ ਸਪੀਚ ਦੀ ਗੱਲ ਥਾਂ ਥਾਂ 'ਤੇ ਹੁੰਦੀ ਹੈ, ਪਰ ਸਮੇਂ ਦੀਆਂ ਸਰਕਾਰਾਂ ਆਪਣੀ ਵਿਚਾਰਧਾਰਾ, ਆਪਣੀ ਆਈਡੀਓਲੋਜੀ ਜ਼ਬਰਦਸਤੀ ਤੁਹਾਨੂੰ ਦੇਣ ਦੇ ਲਈ, ਭਾਵੇਂ ਅੱਜ ਅਸੀਂ ਅਮੈਰੀਕਾ ਦੀ ਧਰਤੀ ਦੇ ਵਿੱਚ ਵੇਖ ਲਈਏ ਜੋ ਜੋਰਜ ਫਲੋਇਡ ਦੇ ਨਾਲ ਹੋਇਆ, ਭਾਵੇਂ ਅਸੀਂ ਆਪਣੀ ਜਨਮ ਭੂਮੀ ਚਲੇ ਜਾਈਏ, ਪਰ 6 ਦਿਨ ਜਿਸ ਤਰੀਕੇ ਦਾ ਅਟੈਕ ਦਰਬਾਰ ਸਾਹਿਬ ਦੇ ਉੱਤੇ ਕੀਤਾ ਗਿਆ, ਸਾਕਾ ਨੀਲਾ ਤਾਰਾ ਓਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ, ਉਹ ਅਸੀਂ ਨਹੀਂ ਭੁੱਲਾਂਗੇ। ਜੀ ਹਾਂ, ਨਹੀਂ ਭੁੱਲਾਂਗੇ ਅਸੀਂ ਸਾਕਾ ਨੀਲਾ ਤਾਰਾ। ਨਾਈਨਟੀਨ ਦੀਆਂ ਇਹ ਤਮਾਮ ਤਸਵੀਰਾਂ ਤੁਸੀਂ ਵੇਖੀਆਂ, ਜਦ ਓਪਰੇਸ਼ਨ ਬਲੂ ਸਟਾਰ ਹੋਇਆ, ਫੌਜ ਦੀਆਂ ਟੁਕੜੀਆਂ ਦਰਬਾਰ ਸਾਹਿਬ ਦੇ ਵਿੱਚ ਐਂਟਰ ਕਰਦੀ ਹੈ, ਕਈ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਅਫਵਾਹਾਂ ਦਾ ਬਾਜ਼ਾਰ ਗਰਮ ਹੈ, ਕਈ ਸਾਰੀ ਡਿਬੇਟਸ ਵੀ ਤੁਸੀਂ ਵੇਖ ਰਹੇ ਹੋਣੇ ਹੋ ਵੱਖ ਵੱਖ ਪਲੈਟਫਾਰਮਾਂ ਦੇ ਉੱਤੇ, ਪਰ ਉਹਦਾ ਰਿਐਲਿਟੀ ਚੈੱਕ ਅੱਜ ਜਸ ਪੰਜਾਬੀ ਦੇ ਉੱਤੇ ਹੋਵੇਗਾ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਜੋ ਕਿ ਅਸੀਂ ਸੋਸ਼ਲ ਮੀਡੀਆ ਤੋਂ ਇਸ ਵੀਡੀਓ ਦੇ ਉੱਤੇ ਜਦ ਰਿਸਰਚ ਕੀਤੀ, ਲੱਭੀ ਤਾਂ ਫੈਕਟਸ ਜਾਣਨ ਦੀ ਕੋਸ਼ਿਸ਼ ਕੀਤੀ ਕਿ ਕਿੰਨੇ ਕੁ ਸਿੰਘ ਅੰਦਰ ਮੌਜੂਦ ਹੋਣਗੇ ਔਰ ਕਿੰਨੇ ਕੁ ਫੌਜ ਬਾਹਰ ਮੌਜੂਦ ਹੋਵੇਗੀ ਉਸ ਟਾਈਮ, ਔਰ ਜਦ ਬਕਾਇਦਾ ਉਸ ਟਾਈਮ ਦੀ ਫਿਲਮਿੰਗ ਦੀ ਗੱਲ ਕਰੀਏ ਤਾਂ ਇੱਕ ਵੀਡੀਓ ਸਾਡੇ ਸਾਹਮਣੇ ਆਈ ਜਿਹਦੇ ਵਿੱਚ ਖੁਦ ਆਪ ਮੌਜੂਦ ਫੌਜੀ ਅੰਦਰ ਮੌਜੂਦ ਨੇ ਜੋ ਕਿ ਦੱਸ ਰਹੇ ਨੇ ਕਿ ਕਿਸ ਤਰੀਕੇ ਦੀ ਗੱਲਬਾਤ ਔਰ ਕਿਸ ਤਰੀਕੇ ਦਾ ਉਹਨਾਂ ਨੇ ਸਿੰਘਾਂ ਦੇ ਨਾਲ ਟਾਕਰਾ ਲਿੱਤਾ ਸੀਗਾ। ਆਓ ਇੱਕ ਵਾਰੀ ਪਹਿਲਾਂ ਇਸ ਫੌਜੀ ਨੂੰ ਸੁਣ ਲੈਂਦੇ ਹਾਂ, ਉਸ ਤੋਂ ਬਾਅਦ ਕਈ ਹੋਰ ਵੀ ਵੱਡੇ ਖੁਲਾਸੇ ਕਰਾਂਗੇ। ਦਾਹਿਨੀ ਤਰਫ ਦੇਖੇ ਆਪਣੇ ਤੋ ਦੇਖੇਂਗੇ ਕਿ ਸਰੋਵਰ ਕੇ ਪਰਲੀ ਪਾਰ ਲੰਗਰ ਕੀ ਬਿਲਡਿੰਗ ਕੇ ਉੱਪਰ ਔਰ ਉਸਕੇ ਦੋਨੋਂ ਤਰਫ ਜੋ ਮਿਨਰਤ ਹੈ ਉਨਕੇ ਉੱਪਰ ਸੇ ਔਰ ਉਸਕੇ ਉੱਪਰ ਵੀ ਜੋ ਦੀਵਾਰ ਹੈ ਔਰ ਵਾਟਰ ਟੈਂਕ ਕੇ ਉੱਪਰ ਸੇ ਬਹੁਤ ਹੀ ਭਾਰੀ ਫਾਇਰ ਹਮਾਰੇ ਟਰੁਪਸ ਕੇ ਉੱਪਰ ਖੁਲਾ। ਇਸ ਇਨ ਸਭ ਕੀ ਵਜ੍ਹਾ ਸੇ ਯਹਾਂ ਪਰ ਹਮਾਰੇ ਟਰੁਪਸ ਕੀ ਬਹੁਤ ਹੀ ਜ਼ਿਆਦਾ ਕੈਜੁਅਲਟੀਜ਼ ਹੋਈ। ਇਨ ਕੈਜੁਅਲਟੀਜ਼ ਕੇ ਬਾਵਜੂਦ ਵੀ ਹਮਾਰੇ ਟਰੁਪਸ ਆਗੇ ਬੜਤੇ ਗਏ। ਉਹਨੇ ਜੋ ਕੁਛ ਹਥਿਆਰ ਇਸਤੇਮਾਲ ਕਰ ਸਕਤੇ ਥੇ ਕਿਏ ਔਰ ਵੋ ਅਕਾਲ ਤਖ਼ਤ ਕੀ ਤਰਫ ਆਗੇ ਬੜੇ। ਅਗਰ ਆਪ ਅਕਾਲ ਤਖ਼ਤ ਕੀ ਤਰਫ ਨੀਚੇ ਕੀ ਤਰਫ ਦੇਖੇ ਤੋ ਆਪਕੋ ਦਿਖਾਈ ਦੇਗਾ ਕਿ ਉਸਕੇ ਅੰਦਰ ਉਸਕੇ ਸੰਗਮਰਮਰ ਕੇ ਪੱਥਰ ਕੋ ਕਾਟ ਕਰਕੇ ਉਸਕੇ ਅੰਦਰ ਬੰਕਰ ਬਣਾਏ ਗਏ ਹੈ ਔਰ ਉਸਕੇ ਅੰਦਰ ਪਿਲ ਬੋਕਸਿਸ ਬਣਾਏ ਗਏ ਹੈ ਔਰ ਜਿਸਕੇ ਅੰਦਰ ਸੇ ਕਿ ਆਟੋਮੈਟਿਕ ਫਾਇਰ ਆਇਆ LMGs ਕਾ ਫਾਇਰ ਆਇਆ। ਇਸ ਇਲਾਕੇ ਮੇਂ ਕਮ ਸੇ ਕਮ 20 ਸੇ ਉੱਪਰ LMG ਲਗੀ ਹੋਈ ਥੀ ਜਿਨਕਾ ਆਟੋਮੈਟਿਕ ਫਾਇਰ ਹਮਾਰੇ ਟਰੁਪਸ ਕੇ ਉੱਪਰ ਆਇਆ। ਇਸਕੇ ਇਲਾਵਾ ਜੋ ਮੈਨੇ ਆਪਕੋ ਪਹਿਲੀ ਜਗ੍ਹਾ ਦਿਖਾਈ ਹੈ ਇਨ ਸਭ ਚੀਜ਼ੋਂ ਕਾ ਫਾਇਰ ਸ਼ਾਮਲ ਕਰਤੇ ਹੋਏ ਯੇ ਤਕਰੀਬਨ ਇੱਕ ਕਿਲਿੰਗ ਗਰਾਊਂਡ ਸਾ ਬਨ ਗਿਆ ਥਾ ਜਿਸਕੇ ਅੰਦਰ ਹਮਾਰੇ ਉੱਪਰ ਬਹੁਤ ਨੁਕਸਾਨ ਹੋ। ਹਮ ਕੇ ਲੋਗ ਹੈ ਬਲਕਿ ਮੇਰੇ ਨੀਚੇ ਸਿੱਖ ਟਰੁਪਸ ਔਰ ਬਾਕੀ ਹਿੰਦੂ ਮੁਸਲਿਮਸ ਔਰ ਕ੍ਰਿਸਚੀਅਨਸ ਕੇ ਸਾਥ ਇੱਕ ਮੁਲੇ ਜਲੀ ਪਲਟਨ ਕੇ ਹਿੱਸਾ। ਤੋ ਇਸ ਕਿਸਮ ਕੇ ਟਾਸਕ ਕੋ ਪੂਰਾ ਕਰਨੇ ਕੇ ਲੀਏ ਇੱਕ ਬਾਰ ਮੇਰਾ ਦਿਲ ਭਰ ਆਇਆ ਕਿ ਅਗਰ ਦੁਸ਼ਮਨ ਕੇ ਖਿਲਾਫ ਹੋਤਾ ਇੱਕ ਬੈਟਲ ਫੀਲਡ ਮੇਂ ਤੋ ਜ਼ਿਆਦਾ ਅੱਛਾ ਹੋਤਾ, ਮਗਰ ਇੱਕ ਫੌਜ ਕੇ ਅਧਿਕਾਰੀ ਕੇ ਕਰਤਵਯ ਕੋ ਸਮਝਤੇ ਹੋਏ
जब मेरी पलटन की इज्जत पे बन गई और मुझे ये टास्क दे दिया गया कि एक विंग में से गोल्डन टेंपल के मैं इन विद्रोहियों को उनके हथियारों के साथ हटा दूं, तो मेरे सब कम्युनिटीज, सब धर्मों के जवानों ने हाथ खड़े करके इस टास्क को पूरा करने की शपथ खाई। और जब मैं इस गेट में सिक्योर करने के लिए घुसा तो मेरे जवानों के पैर में चोटें घुसते ही लग गईं। और जब मैंने देखा थोड़ी देर बाद अंधेरे में, पता चला कि फायर तहखानों से और नीचे से ऊपर मेरे जवानों को मारने के लिए आ रहा है। ऐसी सिखलाई मैंने आम तौर पे फौज में भी नहीं देखी है। तो एक कई सारी रेयर वीडियोज जी सोशल मीडिया के उत्ते चल रही ने 1984 की, जब उत्थे एक पत्रकार निजी पहुँचते हैं, रिकॉर्ड करते हैं आर्मी के इन ऑफिसर्स नू। सवाल वड्डा इत्थे बनता है, लगभग 35 साल हो गए असी इस वीक नू याद करते हैं और फिर इन फ्यूचर भी असी कई सारे जिहड़े प्रोग्राम्स ने इनू लैके उसारदे वी आ, भावें वह गुरद्वारा साहिब दे विच होण, भावें वह वड्डी स्टेजां दे उत्ते होण। पर सवाल वड्डा इत्थे बनता है कि सानू टास्क दिता गया है, आर्मी दे अफसर ने खुद आप किया कि टास्क दिता की गया सीगा आखिरकार, कि टास्क यह सीगा कि जिहड़े अंदर मौजूद ने उन्होंने तुसी बाहर लैके आओ, या फिर वाकई ही उन्होंने यह टास्क सीगा कि नहीं इन्हों खत्म ही करना। खबरां यह भी दस दिया हन कि टास्क यह सीगा कि संत जरनैल सिंह भिंडरांवाले और उन्होंने किडनैप भी करन दी जिहड़ी प्लैनिंग सीगी वह बनाई गई सीगी कि उन्होंने किडनैप करके यानी कि जिंदा फड़ के उन्होंने लैके आना, तो कई सारी अफवाहों का बाजार गर्म है। पर सवाल वड्डा इत्थे बनता है कि सिर्फ उस समय की भारत सरकार यानी कि प्रधानमंत्री इंदिरा गांधी की यह प्लैनिंग सी, या फिर कई होर सारी विदेशी ताकत भी इस दे विच शामिल सी। यूके सरकार वालों दस्तावेज जारी किए जाते हैं जिदे 1984 ऑपरेशन ब्लू स्टार नू लैके कई सारी तमाम जानकारी जुटाई जाती है, जिदे उत्ते डिबेट भी हुई, यह असी जानते हैं। पर अज असी तुहानू दस की रहे हैं उहदे उत्ते चानना पावांगे। 2014 दे विच सरकार बनती है भारत दे विच, उस तो पहला जिन्हियां अफवाहों का बाजार गर्म सी गर्म सीगा। अज साडी नज़र पई 2018 दे एक आर्टिकल दे उत्ते, और आर्टिकल कोई छोटे मोटे जर्नलिस्ट वालों नहीं लिखा गया या फिर किसी छोटी मोटी अखबार वालों नहीं लिखा गया। यह भारत की मनी हुई और भारत की सब तो मैं कहांगा कि टॉप 10 दे विच आने वाली अखबार अते मीडिया प्लेटफॉर्म ब्रॉडकास्टिंग कंपनी वालों बकायदा ब्लॉग लिखा गया। जी हाँ, जेड़ा मैं ब्लॉग तुहानूं दिखाने जा रहा है कई सारे सवाल खड़े करता है। इहदी स्पष्टीकरण जस पंजाबी नहीं करता, ना ही जस पंजाबी इस ब्लॉग दे उत्ते अपनी कोई व्यक्तिगत राय रखता। जस पंजाबी जब इस ब्लॉग नूं वेखदा है तां उहदे ज़हन दे विच कई सारे वड्डे सवाल खड़े होंदे ने। मैं तुहानूं दिखाउणा चाहुंदा कि इह आखिरकार आर्टिकल सीगा की जिते उत्ते साडी नज़र गई। इंडिया टुडे लिखता है जी कि इजराइल्स इनविजिबल हैंड बिहाइंड ऑपरेशन ब्लू स्टार ऑफ 1984, अ ग्रुप ऑफ स्पेशल कमांडोस एंटर्ड द गोल्डन टेंपल, यानी कि एक स्पेशल टास्क फोर्स जो कि दरबार साहब दे विच अंदर वर्दी है 6 जून 1984 नू, जो कि ऑपरेशन ब्लू स्टार कैरी आउट करती है। और जिहड़े ए कमांडोज ने इन्हां नू इजराइल वालों जिहड़ा हैगा ट्रेन किया गया, इजराइल दे विच इन्हां दी ट्रेनिंग हुई। दूजी स्लाइड दे उत्ते जाने आ, जो दूजी स्लाइड असी वेखदे हां उहदे विच बकायदा हाईलाइट्स पॉइंट इस आर्टिकल दे विच किते गए। कमांडोज चूजन फॉर ऑपरेशन ब्लू स्टार वर ट्रेनड इन इजराइल, एंटी टैरर ट्रेनिंग वॉज अ स्पैशल अरेजमेंट बिटवीन रॉ एंड मोसाद। रॉ जिहड़ी हैगी खुफिया एजेंसी हैगी भारत की, मोसाद जिहड़ी हैगी है वह खुफिया एजेंसी हैगी इजराइल की। तो यह आर्टिकल कहता है कि जी जिहड़ी ट्रेनिंग दी गई है यह रॉ और मोसाद की मिलीभगत सी। स्पैशल ग्रुप कमांडोज नू बकायदा 40 किलोमीटर पर आवर की स्पीड से ट्रेन किया गया सीगा। और January 6 नू जद साका नीला तारा हुंदा तां ए सिर्फ एक ही मकसद दे नाल हुंदा है कि संत जरनैल सिंह खालसा भिंडरांवाले होरां दा असैसीनेशन करना। हुण सरकार कहिंदी है कि असैसीनेशन नहीं सीगा, वेज ऑफ वॉर दे उत्ते एम उहनां दे उत्ते कार्रवाई हुई जिस करके दरबार साहब दे उत्ते हमला किया गया। जिन्हें आर्टिकल लिखिया जस पंजाबी टीम ने जब उन्होंने रीच आउट किया
उन्होंने दसिया कि यह आर्टिकल मैं लिखा सी जी, बिल्कुल लिखा सी 2018 दे विच। असी पूछा कि तुहाडे कोल की सबूत ने कि इहदे विच इसराइल का हत्थ सीगा, तां उन्होंने कहा जी जिन्होंने मैनूं यह जानकारी दित्ती है वह भारत सरकार दे नाल बकायदा उस टाइम काम करते सीगे, उन्होंने दे विच कई रिटायर्ड ऑफिसर्स भी ने जिन्होंने रॉ अते मुजाद दे नाल मिल के इस ऑपरेशन नूं एंट्री लैवल दे तौर पर जद शुरुआत हुई सीगी दिसदी दस्तक हुई सीगी। हुण जब तुसीं वेखदे हो ट्रेनिंग बाय मुसाद, यह एक वड्डी जानकारी जिहड़ी मैं कहांगा एक जां फिर वड्डी पहलू जिहड़ा हैगा साका नीला तारा दे उत्ते आउंदा। उन्होंने मैनूं एक सवाल पुछिया कि तुसीं मेरे आर्टिकल बारे बड़ी जानकारी लै रहे हो, तुसीं मैनूं आया दसो कि साका नीला तारा दा नां साका नीला तारा क्यों पिया। मैं क्या आर्टिकल तुसीं लिखिया है, तुसीं मैनूं दसो जां फिर तुसीं साडे नाल टीवी दे उत्ते आओ। तो कहिंदे ड्यू टू सम कॉन्ट्रैक्ट विद माई कंपनी आई कांट कम ऑन एनी अदर टीवी, यानी कि मैं किसी होर टीवी दे उत्ते नहीं आ सकता, पर यह जानकारी मैं तुहानूं देती है, मैं लिखती है, इस जानकारी नूं तुसीं पढ़ लो ते नाले तुसीं समझ जाओ। जद असी स्पैशल ग्रुप ऑफ कमांडोज़ की गल करते हैं जिदे विच बकायदा लिखा होया कि स्पैशल ग्रुप ऑफ कमांडोज़ नूं इज़राइल दे विच ट्रेन किया जाता है और साका नीला नाम इनू क्यों दिता जाता है। जब मैं सवाल पूछा कि इज़राइलियों नूं क्यों दिलचस्पी होएगी मोसाद दे नाल, यानी मोसाद नूं रॉ दे नाल मिल के यह ऑपरेशन नूं अंजाम देन दी, ते उन्हें मैनूं एक बड़ी अटपटी जी गल कही जो कि मैनूं भी अटपटी लगी, तुहानूं किवें लगती है मैं तुहाडे प्रतिक्रम जरूर लवांगा। उन्हें मैनूं कहा कि तुसीं एक गल दसो अज पूरे विश्व दे विच किहदा राज है। मैं कहा जी अज पूरे विश्व दे विच कॉन्स्टिट्यूशन दा राज है और फ्रीडम हर किसी नूं मिली हुई है उहदा राज है। कहिंदे नहीं, कहिंदे अज अमेरिका नूं अगर कोई चला रहे तो वह यहूदी चला रहे ने, उहनां दी गल सीगी जिहड़े पत्रकार जिन्होंने यह आर्टिकल लिखे कि यह उहनां दे करके होया और उहनां नूं उस टाइम तो ही पता सीगा एक ही मिनोरिटी है जो सानूं कॉम्पीटिशन दे सकती है वह है सिख कम्यूनिटी। इस करके उहनां दी दिलचस्पी सीगी, वह चाहुंदे सीगे कि इहनां दा जिहड़ा सब तो वड्डा लीडर है उन्हों खत्म किया जाए ताकि ये सानू कॉम्पीटिशन ना दे सकन। फिर उस तो बाद उसी गल दे बाद उन्हें मैनू कहा कि लेकिन वो जिहड़ा इज़राइल का कॉम्पीटिशन सी शायद उन्होंने समझ नहीं आया, लेकिन अज सिख जिहड़े ने वो हर मुल्क दे विच राज कर रहे हैं। और उन्हें मैनू यह गल भी कही कि मैनू इन्ना भी पता कि तुहाडा गुआंढी जिहड़ा मुल्क है कैनेडा दा वे तुसीं वेख लो कि उत्थे दा जिहड़ा डिफेंस मिनिस्टर है ही इज़ अ सिख। गल्लां थोड़ी जी मैनू समझ नहीं आईयां, अटपटियां जी गल्लां लगियां कि बई इज़राइल का हथ जिहड़ा हैगा एक नवी पहलू मैं कहांगा एक नवी स्टोरी जिहड़ी है वह क्रिएट की जा रही है या फिर वाकई इस स्टोरी दे विच दम है। मैं थोड़ी जी होर जानकारी जुटानी चाहिए उस तो। मैं क्या जिन्हां तो तुसीं स्टोरी द फिगर एंड फैक्ट्स लिते ने, मोसाद ने ट्रेनिंग दित्ती कमांडोज़ नूं और बकायदा उन्होंने मैनूं यह भी दस्सिया कि एक गोल्डन टेंपल का मॉड्यूल जिहड़ा हैगा वह बकायदा बनाया गया कि AK-47 किवें चलानी है या फिर जॉगिंग स्पीड पर किवें भजना 40 km/h की स्पीड के उत्ते, M1 स्टील हैलमेट्स किवें पाए जाते हैं, नाइट विजन ग्लासेस की होंगे ने, रात में तुसी जाके अटैक करना है तो तुहानू पता होना चाहिए कि AK-47 जिहड़ी है वह किस तरीके नाल चलती है। सो यह सारी जानकारी मोसाद नूं सीगी, इंडिया दे विच उस टाइम टैक्नोलॉजी नहीं सीगी, तो इस करके जिहड़ा हैगा बकायदा मोसाद ने इन्हां नूं ट्रेनिंग दित्ती कि ठीक है असीं तुहाडे नाल खड़े हाँ क्योंकि असी भी इस कौम तो डरते हैं। एक आर्टिकल जिहड़ा तुसी इस टाइम टीवी स्क्रीन के उत्ते वेख रहे हो, इस आर्टिकल दे विच बकायदा जिहड़ा हैगा सारी गल्लां कहीं गई और इहनू 2018 दे विच बकायदा पब्लिश किया जाता है और पब्लिश करन तो बाद कई सारे प्लेटफॉर्म के उत्ते इहनू शेयर भी किया जाता है। और जिवें जस पंजाबी की टीम की नज़र इस आर्टिकल के उत्ते पई तो असीं इस आर्टिकल के उत्ते अपनी रिसर्च करनी शुरू कर दिती, पर जस पंजाबी इस आर्टिकल की ऑथेंटिसिटी नूं बिल्कुल नहीं मनदा और जस पंजाबी अपनी कोई भी व्यक्तिगत राय इस आर्टिकल के उत्ते नहीं दिंदा। पर अजिहे आर्टिकल जब आउंदे हन सानूं सोचण लई मजबूर कर दिंदे हन कि एक पासे UK भी दस्तावेज जिहड़ा हैगा वह जनतक करदा है, उस तो बाद हुण इज़राइल वर्ल्ड की सब तो पावरफुल मैं कम्यूनिटी कहां
साढ़े तो भी घट वो गिणती दे विच ने वो नहीं चाहते सके कि सिख अगे वधण। यह गल जब आप उस जर्नलिस्ट तो पूछी तो मैं कुछ अटपटी जी लगी। खैर ये उत्ते भी असी जानकारी लवेंगे कि आर्टिकल तो सानू की समझने की लोड़ है या फिर इस आर्टिकल दे विच वाकई दम है कि नहीं। यह सारे सवालों के जवाब आप लवेंगे। यही रहेगा साड़ा अज का मुद्दा और नहीं भुलांगे असी साका नीला तारा। लेकिन जब मैं उन्होंने पूछा कि तुम मैं ये गल दसी नहीं कि साका नीला तारा नाम क्यों पिया तो एक गल उन्हें मैं होर कही कहिंदा कि इजराइल का झंडा जिहड़ा हैगा उस झंडे दे विच तुसी वेख्या ना कि विच किवें जिहड़ा स्टार बनिया होया और वो ब्लू कलर का स्टार है। देखो आ जिहड़ा टीवी स्क्रीन के उत्ते चल रहा दिस इज़ इजराइल्स फ्लैग। तो इस करके यह नाम जिहड़ा हैगा मोसाद वालों दिता गया है इस करके इहदा नाम पिया ऑपरेशन ब्ल्यू स्टार। एक नवी गल मैनू भी पता चली तुहानू भी असी दसी पर इस खबर दे उत्ते असी जरूर चानना पावांगे। यही रहेगा अज का मुद्दा और नहीं भुलांगे असी साका नीला तारा। ब्रेक तो बाद स्वागत है। ब्रेक तो जाने तो पहला तुहाडे नाल एक खबर मैं सांझी कीती सीगी जो आर्टिकल जनतक कीता गया एक अखबार वालों और जब इस अखबार की गल की जाती है तो क्रेडिबिलिटी भी इस अखबार की मनी जाती है। पर इंडियन डायसपोरा की गल करिए या फिर सिख डायसपोरा की गल करिए साढ़े लिए खबर सानू की समझाती है और इस खबर के उत्ते कितना दम हैगा या फिर वाकई साका नीला तारा दे विच इजराइल का हथ सीगा और मोसाद ने बकायदा जी कमांडर ट्रेनिंग दी गई सी। इस उत्ते चर्चा करांगे मेरे नाल तमाम पैनलिस्ट मौजूद ने। मैं तुहानूं तारुफ करा देवां मेरे नाल भाई मुख्तियार सिंह मुखी जी मौजूद ने विद्यार्थी ने दमदमी टकसाल ते नाल ही साबका हजूरी रागी रह चुके ने श्री दरबार साहिब दे और चश्मदीद गवाह ने साका नीला तारा दे बकायदा अंदर मौजूद सीगे अपनी अखां तों इन्हां ने सब कुछ वेख्या। तो उत्थे ही मेरे नाल मौजूद ने सुरनजीत सिंह खालसा सिख एक्टिविस्ट ने और जद भी गल सिख जेनोसाइड या फिर सिख रिकोगनीशन दी आउंदी है कनैक्टिकट तो साडे नाल जुड़ चुके ने इस टाइम फोन लाइन दे उत्ते और हमेशा वो अपना योगदान पाते हैं तो उन्होंने मैं स्वागत करदा। दोवां नूं मैं फतेह दी सौंझ पाना। वाहेगुरु जी का खालसा वाहेगुरु जी की फतेह। वाहेगुरु जी का खालसा वाहेगुरु जी की फतेह। जी सुरनजीत सिंह खालसा जी सब तो पहला मैं तुहाडे नाल जानना चाहवांगा जब मैं इस खबर नूं पढ़िया तो मेरे तो नहीं रहा गया और मैं सुरनजीत सिंह खालसा होरां नाल इह खबर भी शेयर की और जब खबर शेयर की तो कई सारे विचार निकल के साडे सामने आए उन्होंने विचारों मैं समझ के उत्ते जरूर रखना चाहता सीगा और मैं चाहना कि सब तो पहला शुरुआत मैं सुरनजीत सिंह खालसा होरां तो करा। हाँ जी भाई साहब बिल्कुल है तुहाडी गल ठीक है भी खबर जिहड़ी हुंदी है क्रेडिबिलिटी उहदी काफ़ी डिपेंड करती है पर मैं सब तो पहला तो आप जी नाल एक गल करनी चाहवांगा क्योंकि इंपोर्टेंट शो हैगा बड़ा ते एक नैरेटिव का भाई साहब फर्क हुंदा है जदों भी ਤੁਸੀਂ ਇੰਡੀਅਨ ਮੀਡੀਆ ਦੀ ਗੱਲ ਕਰੋ ਜਾਂ ਸਿੱਖ ਮੀਡੀਆ ਦੀ ਗੱਲ ਕਰੋ ਇੰਡੀਅਨ ਮੀਡੀਆ ਦਾ ਜਿਹੜਾ ਵੀ ਨੈਰੇਟਿਵ ਹੁੰਦਾ ਹੈ ਉਹ ਸਿੱਖਾਂ ਦੇ ਵਿਰੁੱਧ ਹੀ ਭੁਗਤਦਾ ਹੈ ਤੇ ਉਹਨਾਂ ਦੀ ਜਿਹੜੀ ਸ਼ਬਦਾਵਲੀ ਹੈ ਉਹ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਨੂੰ ਬੜੀ ਨੋਟ ਕਰਨ ਦੀ ਲੋੜ ਹੈ ਤੇ ਈਵਨ ਕਿ ਮੈਂ ਸਮਝਦਾ ਵੀ ਜਿਵੇਂ 1984 ਦਾ ਜਿਹੜਾ ਕਤਲੇਆਮ ਸੀ ਨਵੰਬਰ ਦਾ ਉਹਨੂੰ ਵੀ ਸਾਡੇ ਲਫ਼ਜ਼ਾਂ ਦੇ ਉੱਤੇ ਐਜ਼ ਅ ਰਾਇਟਸ ਹੀ ਕਿਹਾ ਜਾਂਦਾ ਸੀ ਵੀ ਦੰਗੇ ਸਨ ਜੋ ਕਿ ਹੁਣ ਸਹੀ ਕੀਤਾ ਗਿਆ ਤੇ ਉਹਨੂੰ ਕਤਲੇਆਮ ਕਿਹਾ ਜਾਂਦਾ ਜੈਨੋਸਾਈਡ ਕਿਹਾ ਜਾਂਦਾ ਉਸੇ ਤਰ੍ਹਾਂ ਹੀ ਮੈਂ ਸਮਝਦਾ ਵੀ ਜਿਹੜਾ ਸਾਕਾ ਨੀਲਾ ਤਾਰਾ ਵੀ ਕਹਿਣਾ ਹੈਗਾ ਉਹ ਇੱਕ ਸਰਕਾਰੀ ਬੋਲੀ ਹੈ ਕਿਉਂਕਿ ਇਹ ਇੱਕ ਪੰਜਾਬੀ ਵਰਜਨ ਆਫ ਦ 1984 ਜਿਹੜਾ ਹੋਇਆ ਸੀ ਆਪਰੇਸ਼ਨ ਬਲੂ ਸਟਾਰ ਸੋ ਜਿਹੜਾ ਸਾਡਾ ਸਿੱਖ ਪਹਿਲੂ ਹੈਗਾ ਇਹਦੇ ਤੇ ਉਹਦੇ ਹਿਸਾਬ ਨਾਲ ਇਹਨੂੰ ਘੱਲੂਕਾਰਾ ਕਹਿਣਾ ਚਾਹੀਦਾ ਜਾਂ ਫਿਰ ਜਿਹੜੀ ਜੰਗ ਹਿੰਦ ਤੇ ਪੰਜਾਬ ਦੇ ਵਿੱਚ ਹੋਈ ਤੇ ਜੇ ਇੰਗਲਿਸ਼ ਵਰਜਨ ਇਹਦੀ ਦੇਖੀਏ ਤਾਂ ਉਹਨੂੰ ਬੈਟਲ ਆਫ ਅੰਮ੍ਰਿਤਸਰ ਜਾਂ ਫਿਰ 1984 ਜੂਨ ਸਿੱਖ ਮੈਸੇਕਰ ਵੀ ਕਿਹਾ ਜਾਂਦਾ ਤੇ ਮੈਂ ਆਪ ਜੀ ਨਾਲ ਇਹ ਵੀ ਸਾਂਝੀ ਕਰਨਾ ਚਾਹਾਂਗਾ ਵੀ ਜੂਨ ਦਾ ਮਹੀਨਾ ਕਨੈਟੀਕਟ ਦੀ ਸਰਕਾਰ ਨੇ ਸਿੱਖ ਮੈਮੋਰੀਅਲ ਮੰਥ ਵਜੋਂ ਉਲੀਕਿਆ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੇ ਦਰਬਾਰ ਸਾਹਿਬ ਦੇ ਵਿੱਚ ਸ਼ਹੀਦ ਹੋਏ ਸੋ ਮੈਂ ਸਮਝਦਾ ਆਪਣੇ ਆਪ ਵਿੱਚ ਬੜੀ ਵੱਡੀ ਗੱਲ ਹੈ ਤੁਹਾਡੇ ਆਰਟੀਕਲ ਤੇ ਆਉਂਦੇ ਹਾਂ ਜਿਹੜਾ ਆਰਟੀਕਲ ਹੈ ਇੰਡੀਆ ਟੂਡੇ ਨੇ ਆਈ ਥਿੰਕ 2 ਸਾਲ ਪਹਿਲੇ ਛਾਪਿਆ ਸੀ ਤੇ ਇਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਜਿਹੜੀ ਟ੍ਰੇਨਿੰਗ ਦਿੱਤੀ ਗਈ ਸੀ ਕਮਾਂਡੋਆਂ ਨੂੰ ਜਿਨ੍ਹਾਂ ਨੇ ਦਰਬਾਰ ਸਾਹਿਬ ਹਮਲਾ ਕੀਤਾ ਉਹਨਾਂ ਨੂੰ ਜਿਹੜੀ ਟ੍ਰੇਨਿੰਗ ਦਾ ਸੀ ਉਹ ਇਜ਼ਰਾਈਲ ਤੋਂ ਮਿਲੀ ਸੀ ਇਜ਼ਰਾਈਲੀਆਂ ਨੇ ਟ੍ਰੇਨਿੰਗ ਦਿੱਤੀ ਸੀ ਪਰ ਭਾਈ ਸਾਹਿਬ ਇਹਦੇ ਪਿੱਛੇ ਇੱਕ ਬੜੀ ਵੱਡੀ ਇੱਕ ਸਾਜਿਸ਼ ਹੈ
क्योंकि असि सारे ही जानते हैं भी जिहड़ी ज्यूइश कम्यूनिटी है या सिख कम्यूनिटी है दोनों आपस विच भरावां वांग हैगी है। तो न्यूयॉर्क दे विच जे तुसीं गल करो जदों इन्हां दे पिछे सिनेगाग दे विच हमला होया सी सब तो पहला सिख पहुंचे सन अपनी सोलिडैरिटी दिखाण ते वख वख थावां ते पूरे अमेरिका दे विच सिखां ने इन्हां दा साथ दिता सी ते जिहड़े सिख जिहड़ी ज्यूइश फैडरेशन दे जिहड़े मुतबर बंदे ने ਉਹ ਸਾਡੇ 1984 ਸਿੱਖ ਜੈਨੋਸਾਈਡ ਦੇ ਪ੍ਰੋਗਰਾਮ ਦੇ ਵਿੱਚ ਸਟੇਟ ਕੈਪੀਟਲ ਦੇ ਵਿੱਚ ਸ਼ਾਮਲ ਵੀ ਹੋਏ ਸਨ। ਸੋ ਜਿਹੜਾ ਸਾਡਾ ਆਪਸੀ ਪਿਆਰ ਤੇ ਇਤਫਾਕ ਹੈਗਾ ਮੈਨੂੰ ਲੱਗਦਾ ਵੀ ਇਹ ਆਰਟੀਕਲ ਕਿਤੇ ਉਹਨੂੰ ਢਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਪਰ ਅਸਲ ਮਾਇਨੇ ਦੇ ਵਿੱਚ ਜਿਹੜਾ ਜੂਇਸ਼ ਕਮਿਊਨਿਟੀ ਨਾਲ ਜੋ ਹੋਲੋਕਾਸਟ ਹੋਇਆ ਜਾਂ ਸਿੱਖਾਂ ਨਾਲ ਜਿਹੜਾ ਜੈਨੋਸਾਈਡ ਹੋਇਆ ਅਸੀਂ ਦੋਨੋਂ ਕਮਿਊਨਿਟੀਆਂ ਆਪਸ ਦੇ ਵਿੱਚ ਇੱਕ ਇਕੱਠੇ ਇੱਕੋ ਫਰੰਟ ਦੇ ਉੱਤੇ ਆਪਣੀ ਗੱਲ ਕਰਦੇ ਹਾਂ ਤੇ ਆਪਸੀ ਜਿਹੜੇ ਪਿਆਰ ਨੂੰ ਢਾ ਲਾਉਂਦੀ ਹੈ। ਮੈਂ ਸਮਝਦਾ ਵੀ ਰੋ ਜਿਹੜੀ ਏਜੰਸੀ ਹੈ ਇਹ ਏਜੰਸੀਆਂ ਦੀ ਸਾਜਿਸ਼ ਹੈ। ਏਜੰਸੀਆਂ ਇਨਫੋਰਮੇਸ਼ਨ ਦਿੰਦੀਆਂ ਨੇ ਜਰਨਲਿਸਟ ਨੂੰ ਤੇ ਆਫਕੋਰਸ ਜਰਨਲਿਸਟ ਨੇ ਤੇ ਫਿਰ ਜੋ ਇਨਫੋਰਮੇਸ਼ਨ ਨੂੰ ਮਿਲਣੀ ਹੈ ਉਹ ਅੱਗੇ ਕਰ ਹੀ ਦੇਣੀ ਹੈ ਬਟ ਇਹਦੇ ਪਿੱਛੇ ਬੜੀ ਇੱਕ ਗਿਣੀ ਮਿੱਥੀ ਸਾਜਿਸ਼ ਹੈ ਤੇ ਸਾਨੂੰ ਸਾਰਿਆਂ ਨੂੰ ਇਸ ਤੋਂ ਬਚਣਾ ਚਾਹੀਦਾ। ਤੇ ਮੈਂ ਸਾਰੇ ਸਿੱਖਾਂ ਨੂੰ ਵੀ ਬੇਨਤੀ ਕਰਾਂਗਾ ਵੀ ਇਹੋ ਜਿਹੇ ਆਰਟੀਕਲ ਨੂੰ ਤੁਸੀਂ ਤਵੱਜੋ ਨਾ ਦਿਓ ਕਿਉਂਕਿ ਜਿਹੜਾ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। क्योंकि खालसा जी एक एक आर्टिकल नहीं है, अज ये कई सारे आर्टिकल्स जिहड़े ने वह सोशल मीडिया प्लेटफॉर्म राही या फिर निजी तौर पर जिहड़े ने उन्होंने फ्लैश किया जाता है और उन्होंने कहा जाता देखो जी इन्नी वड्डी अखबार ने यह गल छापी है तो ये जरूर सच्चाई हैगी है। तो जिवें तुसीं कहा कि यह एक साजिश हो सकती है एजेंसिया वालों या फिर एक साजिश हो सकती है उन्हां ताकतां वालों जो कि लंबे समय तो सिखां नूं या फिर उन्हां दे विचारधारा नूं नहीं मनदियां उन्हां दे विच अगर असीं गल करिए तां आर एस एस दा नां सब तो पहला सामने आउंदा है। कि तुहानूं लगदा है कि आर एस एस दी वी एक चाल हो सकती है कि अज ही असीं खबर मार्केट दे विच फैलाईए ताकि सिखां दा जिहड़ा साडे वालों जिहड़ा हैगा मूंह उठ जाए ते उत्थे चल जाए। ਬਿਲਕੁਲ ਹੈ ਤੁਹਾਡੀ ਗੱਲ ਬਿਲਕੁਲ ਠੀਕ ਹੈ। ਦੇਖੋ ਇਹ ਗੱਲ ਪਹਿਲੇ ਤਾਂ ਕਦੀ ਸਾਹਮਣੇ ਨਹੀਂ ਆਈ 36 ਸਾਲ ਹੋ ਗਏ ਨੇ ਤੇ 2018 ਵਿੱਚ ਜਦੋਂ ਮੋਦੀ ਦੀ ਸਰਕਾਰ 2014 ਵਿੱਚ ਆਉਂਦੀ ਉਸ ਤੋਂ ਬਾਅਦ ਹੀ ਫਿਰ ਇਹੋ ਜਿਹੇ ਆਰਟੀਕਲ ਕਿੱਥੋਂ ਆਉਂਦੇ ਨੇ ਰੋ ਵੱਲੋਂ ਅਚਾਨਕ ਤੇ ਇਨਫੋਰਮੇਸ਼ਨ ਨਹੀਂ ਆਉਂਦੀ। ਸੋ ਇਹ ਸਾਰੀ ਮੈਂ ਉਹੀ ਕਹਿ ਰਿਹਾ ਵੀ ਇਹ ਇੱਕ ਗਿਣੀ ਮਿੱਥੀ ਸਾਜਿਸ਼ ਦੇ ਅਗੇਂਸਟ ਇਹੋ ਜਿਹੇ ਆਰਟੀਕਲ ਨੇ। ਬਾਕੀ ਸਾਡੇ ਕੋਲ ਰਿਪੋਰਟਾਂ ਪਈਆਂ ਹੋਈਆਂ ਵੀ 250 ਤੋਂ ਉੱਤੇ ਇਹਨਾਂ ਦੀ ਏਜੰਸੀਆਂ ਹੈਗੀਆਂ ਨੇ ਜੋ ਕਿ ਇੰਡੀਆ ਪੱਖੀ ਗੱਲ ਕਰਦੀਆਂ ਨੇ 66 ਜਿਹਨਾਂ ਦੇ ਨਿਊਜ਼ ਆਊਟਲੈਟਸ ਅਮਰੀਕਾ ਦੇ ਵਿੱਚ ਨੇ ਉਸ ਤਰ੍ਹਾਂ ਹੀ ਵੱਖ ਵੱਖ ਮੁਲਕਾਂ ਦੇ ਵਿੱਚ ਇਹਨਾਂ ਦੇ ਨਿਊਜ਼ ਆਊਟਲੈਟਸ ਨੇ ਜੋ ਕਿ ਇਹਨਾਂ ਦੀ ਸਟੋਰੀ ਇਹਨਾਂ ਦੇ ਨੈਰੇਟਿਵ ਦੇ ਵਿੱਚ ਕਰਦੇ ਨੇ ਤੇ ਆਫਕੋਰਸ ਇਹ ਬਿਲੀਅਨਸ ਡਾਲਰਸ ਦਾ ਬਜਟ ਹੈਗਾ ਇਹਨਾਂ ਦਾ ਇੱਕ ਗਲਤ ਨੈਰੇਟਿਵ ਫੈਲਾਉਣ ਦਾ। ਤੇ ਲੇਟੈਸਟ ਆਪ ਜੀ ਨੂੰ ਇਹ ਵੀ ਪਤਾ ਹੋਏਗਾ ਵੀ ਕੈਨੇਡਾ ਵਿੱਚ ਵੀ ਬੜਾ ਵੱਡਾ ਖੁਲਾਸਾ ਹੋਇਆ ਵੀ ਜਿਹੜੇ ਰੋ ਦੇ ਏਜੰਟ ਸਨ ਉਹਨਾਂ ਵੱਲੋਂ ਬੰਦੇ ਹਾਇਰ ਕੀਤੇ ਗਏ ਤੇ ਜਰਮਨੀ ਦੇ ਵਿੱਚ ਵੀ ਜੇ ਤੁਸੀਂ ਦੇਖੋ ਤੇ ਇਹਨਾਂ ਦੇ ਸਪਾਈ ਜਿਹੜੇ ਸਨ ਫੜੇ ਗਏ ਸਨ ਜੋ ਕਿ ਸਿੱਖਾਂ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖਦੇ ਸਨ। ਸੋ ਮੈਂ ਸਮਝਦਾ ਵੀ ਹੁਣ ਜਿਹੜੇ ਫੈਕਟਸ ਨੇ ਸਿੱਖਾਂ ਨੂੰ ਪ੍ਰਤੱਖ ਸਾਹਮਣੇ ਆ ਰਹੇ ਨੇ ਵੱਖ ਵੱਖ ਮੁਲਕਾਂ ਚੋਂ ਵੀ ਕਿੱਦਾਂ ਇਹਨਾਂ ਦੀਆਂ ਏਜੰਸੀਆਂ ਬਾਹਰਲੇ ਰਹਿੰਦੇ ਹੋਏ ਸਿੱਖਾਂ ਨੂੰ ਵੀ ਬਖਸ਼ਦੀਆਂ ਨਹੀਂ ਇੱਥੇ ਵੀ ਉਹਨਾਂ ਤੇ ਜਿੱਥੇ ਨਿਗਾਹ ਰੱਖਦੀਆਂ ਨੇ ਤੇ ਅਸੀਂ ਤੇ ਇਹਦਾ ਆਪਣਾ ਮੈਂ ਸਮਝਦਾ ਵੀ ਪਿੰਡੇ ਹੰਢਾਇਆ ਜਦੋਂ ਸੰਤਾਂ ਦੀ ਤਸਵੀਰ ਇੱਕ ਪਬਲਿਕ ਪਲੇਸ ਦੇ ਉੱਤੇ ਲਾਇਬ੍ਰੇਰੀ ਵਿੱਚ ਲੱਗਦੀ ਹੈ ਕਿੱਦਾਂ ਇਹਨਾਂ ਦੀਆਂ ਏਜੰਸੀਆਂ ਦੇ ਬੰਦੇ ਤੇ ਕਿੱਦਾਂ ਕਾਉਂਸਲੇਟ ਜਨਰਲ ਨਿਊਯਾਰਕ ਦਾ ਉਹਨਾਂ ਨੂੰ ਕਾਲਾਂ ਕਰਦਾ ਹੈ ਤੇ ਉਹਨਾਂ ਨੂੰ ਧਮਕੀਆਂ ਦਿੰਦਾ ਹੈ। ਸੋ ਆਫ ਕੋਰਸ ਹੈ ਜਿਹੜੀ ਗੁੰਡਾਗਰਦੀ ਦਾ ਕਲਚਰ ਬਾਹਰਲੇ ਮੁਲਕਾਂ ਦੇ ਵਿੱਚ ਵੀ ਇਹ ਸ਼ੁਰੂ ਕਰਨਾ ਚਾਹੁੰਦੇ ਨੇ ਅਸੀਂ ਇਹਦਾ ਪੁਰਜੋੜ ਖੰਡਨ ਕਰਦੇ ਹਾਂ ਤੇ ਅਸੀਂ ਆਪਣੇ ਸਿੱਖ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪਸੀ ਪਿਆਰ ਵਧਾਓ ਤੇ ਇਹੋ ਜਿਹੜੀਆਂ ਨਿਊਜ਼ ਆਊਟਲੈਟਸ ਨੇ ਇਹਨਾਂ ਦੀਆਂ ਖਬਰਾਂ ਦੇ ਉੱਤੇ ਤਵੱਜੋ ਨਾ ਦਿਓ। ਸਿੱਖ ਮੀਡੀਏ ਨੂੰ ਤੁਸੀਂ ਆਪਣਾ ਇਨਕਰੇਜ ਕਰੋ ਤੇ ਸਿੱਖ ਮੀਡੀਆ ਜੋ ਕਿ ਸਿੱਖ ਪਹਿਲੂ ਦੇ ਹਿਸਾਬ ਨਾਲ ਤੁਹਾਨੂੰ ਗੱਲ ਕਰਦਾ ਉਹਨੂੰ ਪੜੋ ਤੇ ਇਹਦੇ ਲਈ ਅਸੀਂ ਕਾਫੀ ਉਪਰਾਲੇ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਵੀ ਕਰ ਰਹੇ ਹਾਂ ਤੇ ਹੋਰ ਵੀ ਵੱਖ ਵੱਖ ਦਾਇਰਿਆਂ ਤੋਂ ਅਵੇਅਰਨੈਸ ਫੈਲਾਉਣ ਦੇ ਲਈ ਤੇ ਇੱਕ ਸਹੀ ਟਰਮੀਨੋਲੋਜੀ ਸਿੱਖਾਂ ਤੱਕ ਪਹੁੰਚਾਉਣ ਦੇ ਲਈ ਉਪਰਾਲੇ ਪੁਰਜ਼ੋਰ ਜਾਰੀ ਨੇ ਜੀ। ਸੁਰਜੀਤ ਖਾਲਸਾ ਜੀ ਤੁਸੀਂ ਸਾਡੇ ਨਾਲ ਬਣੇ ਰਹੋ। ਭਾਈ ਮੁਖਤਿਆਰ ਸਿੰਘ ਮੁਖੀ ਜੀ ਸਾਡੇ ਨਾਲ ਜੁੜੇ ਹੋਏ ਨੇ ਉਹਨਾਂ ਤੋਂ ਵੀ ਅਸੀਂ ਜਾਣ ਲੈਂਦੇ ਹਾਂ। ਭਾਈ ਸਾਹਿਬ ਜੀ ਮੈਂ ਤੁਹਾਡੇ ਸਭ ਤੋਂ ਪਹਿਲਾਂ ਓਪਨਿੰਗ ਕਮੈਂਟ ਜਾਣਨਾ ਚਾਹਾਂਗਾ। ਤੁਸੀਂ ਆਪ ਹੰਡਾਇਆ ਹੈਗਾ ਆਪਣੇ ਉੱਤੇ ਔਰ ਤੁਸੀਂ ਉਸ ਪੂਰੇ ਮੈਂ ਕਹਾਂਗਾ ਕਿ ਸਿੱਖ ਮਾਸਕਰ ਨੂੰ ਅਸੀਂ ਇਸ ਟਰਮ ਨੂੰ ਜ਼ਰੂਰ ਵਰਤੀਏ ਖੁਦ ਵੇਖਿਆ ਅਤੇ ਮੈਂ ਤੁਹਾਡੇ ਸਭ ਤੋਂ ਪਹਿਲਾਂ ਚਾਹਾਂਗਾ ਕਿ ਤੁਸੀਂ ਆਪਣੇ ਓਪਨਿੰਗ ਕਮੈਂਟ ਦਿਓ। ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ
ਅਤੇ ਆਪਦੇ ਜਸ ਪੰਜਾਬੀ ਟੀਮ ਦੇ ਸਾਰੇ ਵਰਕਰਾਂ ਨੂੰ ਸਮੁੱਚੀ ਦੇਸ਼ ਵਿਦੇਸ਼ ਦੀਆਂ ਸੁਣਦੀਆਂ ਸੰਗਤਾਂ ਨੂੰ ਫਤਿਹ ਅਰਜ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਨੇ ਜਸ ਪੰਜਾਬੀ ਦੇ ਉੱਤੇ ਅੱਜ ਦਾ ਮੁੱਦਾ, ਜਿਸ ਨੂੰ ਸਿੱਖ ਕੌਮ ਤੀਸਰਾ ਘੱਲੂਘਾਰਾ ਕਹਿੰਦੀ ਹੈ ਜਾਂ ਸਾਕਾ ਨੀਲਾ ਤਾਰਾ ਕਹਿੰਦੀ ਹੈ, ਉਸ ਦੇ ਸੰਬੰਧ ਵਿੱਚ ਸਿੱਖ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰ ਰਹੇ ਹੋ। ਸੋ ਜੋ ਮੇਰੀ ਇਹ ਵਿਚਾਰਧਾਰਾ ਹੈ, ਜੋ ਸਮੁੱਚੀ ਕੌਮ ਦੀ ਵਿਚਾਰਧਾਰਾ ਹੈ, ਜੋ ਇਹ ਜ਼ੁਲਮ 1984 ਦੇ ਦਰਮਿਆਨ ਸਮੇਂ ਦੀ ਸਰਕਾਰ ਨੇ ਕੀਤਾ, ਨਾ ਇਹ ਭੁੱਲਣ ਯੋਗ ਹੈ ਅਤੇ ਨਾ ਇਹ ਬਖਸ਼ਣ ਯੋਗ ਹੈ। ਮੈਂ ਭਾਈ ਸਾਹਿਬ ਤੋਂ ਇੱਕ ਗੱਲ ਜ਼ਰੂਰ ਜਾਣਨਾ ਚਾਹਾਂਗਾ। ਕਈ ਸਾਰੇ ਜਿਹੜੇ ਮੈਂ ਕਹਾਂਗਾ ਕਿ ਮਤੇ ਜਿਹੜੇ ਨੇ ਉਹ ਰੱਖੇ ਗਏ ਸੀਗੇ, ਔਰ ਕਈ ਸਾਰੇ ਜਿਹੜੇ ਮੋਰਚੇ ਸੀਗੇ ਉਹ ਲਾਏ ਗਏ ਸੀਗੇ, ਅਤੇ ਮੈਂ ਉਹਨਾਂ ਮੋਰਚਿਆਂ ਦੇ ਵਿੱਚ ਮੈਂ ਉਹਨਾਂ ਮੋਰਚਿਆਂ ਦੇ ਬਾਰੇ ਜ਼ਰੂਰ ਜਾਣਨਾ ਚਾਹਾਂਗਾ। ਕਿਹੜਾ ਅਜਿਹਾ ਮੋਰਚਾ ਸੀਗਾ ਜੋ ਸਰਕਾਰ ਨੂੰ ਬਰਦਾਸ਼ਤ ਨਹੀਂ ਹੋਇਆ? ਉਸ ਤੋਂ ਬਾਅਦ ਇਹ ਸਿੱਖ ਮਾਸਕਰ ਮੈਂ ਕਹਾਂਗਾ ਘੱਲੂਘਾਰਾ ਜਿਹੜਾ ਵਾਪਰਦਾ ਸਾਡੀ ਕੌਮ ਦੇ ਨਾਲ। ਬੇਨਤੀ ਇਸ ਤਰ੍ਹਾਂ ਭਾਈ ਹਰਕੀਰਤ ਸਿੰਘ ਜੀ, ਵੀ ਉਸ ਵੇਲੇ ਤਿੰਨ ਮੋਰਚੇ ਚੱਲ ਰਹੇ ਸੀਗੇ। ਇੱਕ ਮੋਰਚਾ ਜਿਹੜਾ ਸ੍ਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਨੇ 19 ਜੁਲਾਈ 1982 ਨੂੰ ਸਿੰਘਾਂ ਦੀ ਰਿਹਾਈ ਵਾਸਤੇ ਲਾਇਆ ਸੀ, ਜਦੋਂ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਅਤੇ ਬਾਬਾ ਠਾਰਾ ਸਿੰਘ ਜੀ ਸਿੰਘਾਂ ਦੀ ਪੈਰਵਾਹੀ ਕਰਦੇ ਹੋਏ ਉਸ ਵੇਲੇ ਜਿਹੜੇ ਗਵਰਨਰ ਸੀ ਉਹਨਾਂ ਨੂੰ ਮਿਲਣ ਵਾਸਤੇ ਅੰਮ੍ਰਿਤਸਰ ਸਾਹਿਬ ਗਏ, ਪਰ ਲੇਕਿਨ ਉਹਨਾਂ ਨੂੰ ਉੱਥੇ ਹੀ ਅਰੈਸਟ ਕਰ ਲਿਆ 19 ਜੁਲਾਈ ਨੂੰ। ਤਾਂ ਉਸ ਵੇਲੇ ਸੰਤਾਂ ਨੇ ਰੋਸ ਵਜੋਂ ਸਮੁੱਚੀ ਕੌਮ ਨੂੰ ਜਗਾਉਣ ਵਾਸਤੇ ਤੇ ਆ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ 51 ਸਿੰਘਾਂ ਦੀ ਗ੍ਰਿਫਤਾਰੀ ਦਾ ਐਲਾਨ ਕੀਤਾ, ਅਤੇ ਨਾਲ ਇਹ ਐਲਾਨ ਕੀਤਾ ਵੀ ਜਿੰਨਾ ਚਿਰ ਸਿੰਘਾਂ ਦੀ ਰਿਹਾਈ ਨਹੀਂ ਕੀਤੀ ਜਾਵੇਗੀ ਉਹਨਾਂ ਚਿਰ ਅਸੀਂ ਇਹ ਮੋਰਚਾ ਲਾਵਾਂਗੇ। ਦੋ ਮੋਰਚੇ ਉਸ ਵੇਲੇ ਹੋਰ ਚੱਲ ਰਹੇ ਸੀਗੇ, ਕਿਉਂਕਿ ਅਕਾਲੀ ਦਲ ਜਿਹੜਾ ਸੀ ਉਹ ਵੰਡਿਆ ਗਿਆ ਸੀਗਾ ਦੋ ਹਿੱਸਿਆਂ ਵਿੱਚ। ਇੱਕ ਹਿੱਸੇ ਦੇ ਪ੍ਰਧਾਨ ਸੀ ਸਰਦਾਰ ਜਗਦੇਵ ਸਿੰਘ ਜੀ ਤਲਵੰਡੀ, ਜਿਹਨਾਂ ਨੇ 1973 ਦੇ ਵਿੱਚ ਸਰਦਾਰ ਕਪੂਰ ਸਿੰਘ ਜੀ ਨੇ ਜੋ ਆਨੰਦਪੁਰ ਦੇ ਮਤਾ ਲਿਖਿਆ ਸੀ ਉਹਦੇ ਵਿੱਚ ਜੋ ਸਿੱਖਾਂ ਦੀਆਂ ਮੰਗਾਂ ਸਨ, ਸਮੁੱਚੇ ਪੰਜਾਬੀਆਂ ਦੀਆਂ ਮੰਗਾਂ ਸਨ, ਉਸ ਨੂੰ ਪ੍ਰਾਪਤ ਕਰਨ ਵਾਸਤੇ ਜਗਦੇਵ ਸਿੰਘ ਤਲਵੰਡੀ ਜੀ ਨੇ ਜਿਹੜਾ ਮੋਰਚਾ ਲਾਇਆ ਸੀ ਆਨੰਦਪੁਰ ਸਾਹਿਬ ਦਾ ਮਤਾ ਲੈਣ ਵਾਸਤੇ, ਉਹ ਦਿੱਲੀ ਤਿਹਾੜ ਜੇਲ੍ਹ ਵਿੱਚ ਬੰਦ ਸੀਗੇ। ਇਸੇ ਤਰ੍ਹਾਂ ਜਿਹੜਾ ਦੂਸਰਾ ਗਰੁੱਪ ਸੀਗਾ ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ, ਉਹਨਾਂ ਨੇ ਕਪੂਰੀ ਦਾ ਮੋਰਚਾ ਲਾਇਆ ਸੀ, ਪਾਣੀ ਭਾਵ ਨਹੀਂ ਦੇਣਾ ਅਸੀਂ, ਅਤੇ ਉਸ ਪਾਣੀ ਨੂੰ ਰੱਖਣ ਵਾਸਤੇ ਮੋਰਚਾ ਉੱਥੇ ਸੰਤ ਬਾਬਾ ਹਰਚੰਦ ਸਿੰਘ ਜੀ ਨੇ ਲਾਇਆ ਸੀਗਾ। ਪਰ ਲੇਕਿਨ ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਮੋਰਚਾ ਲਾਇਆ ਸਿੰਘਾਂ ਦੀ ਰਿਹਾਈ ਵਾਸਤੇ, ਸੰਗਤਾਂ ਦੇ ਵਿੱਚ ਬਹੁਤ ਵੱਡਾ ਜੋਸ਼ ਸੀਗਾ, ਪਰ ਉਸ ਵੇਲੇ ਕੁਝ ਜਿਹੜੇ ਪੰਥਕ ਦਰਦੀ ਲੋਕ ਸੀ ਉਹਨਾਂ ਨੇ ਵੀ ਇਸ ਚੀਜ਼ ਨੂੰ ਜੋਸ਼ ਸੀਗਾ, ਔਰ ਜਦ ਉਹਨਾਂ ਨੇ ਮੋਰਚਾ ਲਾਇਆ ਤਾਂ ਉਸ ਮੋਰਚੇ ਨੂੰ ਵੇਖ ਕੇ ਕੀ ਕੁਝ ਸੁਨੇਹਾ ਦਿੱਲੀ ਦੇ ਵਿੱਚ ਜਾਂਦਾ, ਔਰ ਉੱਥੇ ਦੀ ਸਰਕਾਰ ਜਿਹੜੀ ਹੈ ਹਿਲਦੀ ਹੈ ਔਰ ਦਰਬਾਰ ਸਾਹਿਬ 'ਤੇ ਅਟੈਕ ਕਰਦੀ ਹੈ? ਸਾਰੇ ਸਵਾਲਾਂ ਦੇ ਜਵਾਬ ਆਪਾਂ ਲਵਾਂਗੇ। ਸੁਰਜੀਤ ਸਿੰਘ ਖਾਲਸਾ ਮੇਰੇ ਨਾਲ ਮੌਜੂਦ ਨੇ, ਅਤੇ ਨਾਲ ਭਾਈ ਮੁਖਤਿਆਰ ਸਿੰਘ ਮੁਖੀ ਜੀ ਵੀ ਮੇਰੇ ਨਾਲ ਮੌਜੂਦ ਨੇ। ਫਿਲਹਾਲ ਇੱਕ ਬ੍ਰੇਕ ਲਈ ਰੁਕ ਰਹੇ ਹਾਂ, ਬ੍ਰੇਕ ਤੋਂ ਬਾਅਦ ਲਗਾਤਾਰ ਮੁੱਦਾ ਜਾਰੀ ਰਹੇਗਾ। ਬ੍ਰੇਕ ਤੋਂ ਬਾਅਦ ਸਵਾਗਤ ਹੈ। ਗੱਲ ਸਾਕਾ ਨੀਲਾ ਤਾਰਾ ਦੀ ਹੋ ਰਹੀ ਹੈ, ਔਰ ਜਿੱਥੇ ਐਵੇਂ ਸਾਨੂੰ ਦੱਸਿਆ ਗਿਆ ਹੁਣੇ ਸੁਰਨਜੀਤ ਸਿੰਘ ਖਾਲਸਾ ਵੱਲੋਂ ਕਿ ਇਹ ਨਾਮ ਜਿਹੜੇ ਨੇ ਸਾਨੂੰ ਨਹੀਂ ਵਰਤਣੇ ਚਾਹੀਦੇ, ਔਰ ਲਗਾਤਾਰ ਕੋਸ਼ਿਸ਼ ਕੀਤੀ ਗਈ ਸਰਕਾਰਾਂ ਵੱਲੋਂ ਕਿ ਜਿਹੜੇ ਅਹਿਮ ਵਿਸ਼ੇ ਨੇ ਜਾਂ ਫਿਰ ਮੋਰਚੇ ਨੇ ਸਿੱਖ ਕੌਮ ਦੇ ਉਹਨਾਂ ਨੂੰ ਖਤਮ ਕੀਤਾ ਜਾਵੇ। ਇਹ ਗੱਲ ਕਹੀ ਗਈ ਖੁਦ ਆਪ ਭਾਈ ਮੁਖਤਿਆਰ ਸਿੰਘ ਮੁਖੀ ਜੀ ਵੱਲੋਂ, ਜੋ ਕਿ ਵਿਦਿਆਰਥੀ ਰਹਿ ਚੁੱਕੇ ਨੇ ਦਮਦਮੀ ਟਕਸਾਲ ਅਤੇ ਸਾਬਕਾ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ। ਮੈਂ ਸੁਰਨਜੀਤ ਸਿੰਘ ਖਾਲਸਾ ਉਹਨਾਂ ਦੇ ਕੋਲ ਜਾਣਾ ਚਾਹੁੰਦਾ। ਉਹਨਾਂ ਦਾ ਸਭ ਤੋਂ ਪਹਿਲਾਂ ਮੈਂ ਥੈਂਕ ਯੂ ਕਰਨਾ ਚਾਹੁੰਦਾ ਕਿ ਕਈ ਸਾਰੀ ਗੱਲਾਂ ਉਹਨਾਂ ਨੇ ਸਾਨੂੰ ਨੋਟਿਸ ਕਰਵਾਈਆਂ, ਔਰ ਕਨੈਕਟੀਕਟ ਦੇ ਵਿੱਚ ਕਿਸ ਤਰੀਕੇ ਦਾ ਕੰਮ ਸਰਕਾਰ ਵੱਲੋਂ ਕੀਤਾ ਗਿਆ ਉਸ ਬਾਰੇ ਵੀ ਤੁਸੀਂ ਚਾਨਣਾ ਪਾਇਆ। ਖਾਲਸਾ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਲਈ ਤੁਸੀਂ ਕੀ ਅਪੀਲ ਕਰਨਾ ਚਾਹੋਗੇ? ਬਿਲਕੁਲ ਜੀ, ਮੈਂ ਜਾਣ ਤੋਂ ਪਹਿਲਾਂ ਇੱਕ ਤੁਹਾਡੇ ਨਾਲ ਮੈਸੇਜ ਸ਼ੇਅਰ ਕਰਨਾ ਚਾਹਾਂਗਾ। ਅੰਗਰੇਜ਼ ਹੋਏ ਨੇ, ਇੱਕ ਐਂਥਰੋਪੋਲੋਜਿਸਟ ਨੇ ਜੋਇਸ ਪੈਡੀਗਰੂ ਜੀ, ਉਹਨਾਂ ਨੇ ਇਹਦੇ ਇਸ ਵਿਸ਼ੇ ਤੇ ਪੂਰੀ ਰਿਸਰਚ ਕੀਤੀ ਹੈ, ਤੇ ਉਹਨਾਂ ਨੇ ਕਿਹਾ ਵੀ ਪਰਪਸ ਕੀ ਸੀ ਇਸ ਇਨਵੇਜਨ ਦਾ, ਜਿਹੜੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਜਾਂ ਸਿੱਖਾਂ ਦਾ ਘੱਲੂਘਾਰਾ ਹੋਇਆ, ਇਹਦੇ ਪਿੱਛੇ ਰੀਜ਼ਨ ਕੀ ਸੀ।
ਤੇ ਉਹ ਲਿਖਦੇ ਨੇ ਵੀ ਆਰਮੀ ਵੈਂਟ ਇਨਟੂ ਦਰਬਾਰ ਸਾਹਿਬ ਨਾਟ ਟੂ ਇਲੀਮੀਨੇਟ ਪੋਲੀਟੀਕਲ ਫਿਗਰ ਔਰ ਪੋਲੀਟੀਕਲ ਮੂਵਮੈਂਟ ਬਟ ਟੂ ਸਪਰੈਸ ਦ ਕਲਚਰ ਆਫ ਦ ਪੀਪਲ ਟੂ ਅਟੈਕ ਦੇਅਰ ਹਾਰਟਸ ਟੂ ਸਟ੍ਰਾਈਕ ਅ ਬਲੋ ਐਟ ਦੇਅਰ ਸਪਿਰਿਟ ਐਂਡ ਸੈਲਫ ਕੋਨਫੀਡੈਂਸ ਰਾਈਟ ਮਤਲਬ ਵੀ ਦਰਬਾਰ ਸਾਹਿਬ ਤੇ ਜਿਹੜਾ ਹਮਲਾ ਹੋਇਆ ਕਿਸੇ ਪੋਲੀਟੀਕਲ ਫਿਗਰ ਨੂੰ ਮਿਟਾਉਣ ਲਈ ਨਹੀਂ ਹੋਇਆ ਜਾਂ ਮੂਵਮੈਂਟ ਨੂੰ ਬੰਦ ਕਰਨ ਲਈ ਨਹੀਂ ਹੋਇਆ ਇਹ ਉੱਥੇ ਸਿੱਖਾਂ ਦੀਆਂ ਜਿਹੜੇ ਦਿਲ ਦੇ ਉੱਤੇ ਅਟੈਕ ਕਰਨ ਲਈ ਇਹ ਉਹਨਾਂ ਨੇ ਉਪਰਾਲਾ ਜਿਹੜਾ ਕੀਤਾ ਜਿਹੜਾ ਆਪਣਾ ਅਟੈਕ ਹੋਇਆ ਇਹ ਸਿੱਖਾਂ ਦੀ ਪੂਰੀ ਨਸਲ ਨੂੰ ਹੀ ਦਬਾਉਣ ਦੇ ਲਈ ਇਹ ਇੱਕ ਸਾਜਿਸ਼ ਸੀ ਤੇ ਇਹ ਇੱਕ ਪ੍ਰੀ ਪਲੈਨ ਅਟੈਕ ਸੀ ਤਾਂ ਜੋ ਸਿੱਖ ਜਿਹੜੇ ਨੇ ਚੜ੍ਹਦੀ ਕਲਾ ਦਾ ਜਿਹੜਾ ਕੰਸੈਪਟ ਹੈ ਉਹਦੇ ਦੂਰ ਹੋ ਜਾਣ ਪਰ ਮੈਂ ਸਮਝਦਾ ਵੀ ਸਿੱਖ ਅੱਜ ਵੀ ਪੂਰੇ ਚੜ੍ਹਦੀ ਕਲਾ ਚ ਨੇ ਭਾਵੇਂ ਉਹ ਪੰਜਾਬ ਹੋਵੇ ਉੱਥੇ ਅਜੇ ਵੀ ਮੋਰਚੇ ਲੱਗ ਰਹੇ ਨੇ ਪੀਸਫੁਲ ਪ੍ਰੋਟੈਸਟ ਅਜੇ ਵੀ ਜਾਰੀ ਨੇ ਤੇ ਉਸੇ ਤਰ੍ਹਾਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਪੂਰਾ ਵਿਰੋਧ ਹੋ ਰਿਹਾ ਜਿਹੜੇ ਵੀ ਐਂਟੀ ਸਿੱਖ ਐਲੀਮੈਂਟਸ ਇੱਥੇ ਆਉਂਦੇ ਨੇ ਜਾਂ ਫਿਰ ਜੋ ਵੀ ਸਿੱਖਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਦੇ ਨੇ ਸੋ ਮੇਰੀ ਅਖੀਰ ਦੇ ਵਿੱਚ ਬੇਨਤੀ ਇਹੀ ਹੈ ਬਈ ਸਿੱਖਾਂ ਦਾ ਇਹ ਫਰਜ਼ ਹੈਗਾ ਜੇ ਅਸੀਂ ਜੂਇਸ਼ ਕਮਿਊਨਿਟੀ ਦੀ ਗੱਲ ਕਰੀਏ ਉਹਨਾਂ ਨੇ ਆਪਣੇ ਹੋਲੋਕਾਸਟ ਮਿਊਜ਼ੀਅਮ ਬਣਾਏ ਨੇ ਸੋ ਸਿੱਖਾਂ ਨੂੰ ਵੀ ਚਾਹੀਦਾ ਆਪਣੇ ਸਿੱਖ ਹੈਰੀਟੇਜ ਮਿਊਜ਼ੀਅਮ ਜੈਨੋਸਾਈਡ ਮਿਊਜ਼ੀਅਮ ਥਾਂ ਥਾਂ ਦੇ ਉੱਤੇ ਬਣਾਉਣ ਤੇ ਸਾਡੀ ਇਹ ਕੋਸ਼ਿਸ਼ ਹੈ ਵੀ ਕਨੈਟੀਕਟ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਇੱਕ ਮਿਊਜ਼ੀਅਮ ਬਣਾਇਆ ਜਾਵੇ ਜਿੱਥੇ ਕਿ ਸਾਰੇ ਆਰਟੀਫੈਕਟਸ ਰੱਖੇ ਜਾਣ ਜਿੱਥੇ ਕਿ ਇੱਕ ਸਹੀ ਨੈਰੇਟਿਵ ਦੇ ਵਿੱਚ ਲੋਕਾਂ ਨੂੰ ਅਸੀਂ ਐਜੂਕੇਟ ਕਰ ਸਕੀਏ ਬਈ ਉਸ ਟਾਈਮ 1984 ਵਿੱਚ ਕੀ ਹੋਇਆ ਜ਼ਰੂਰ ਇਹੋ ਜਿਹੇ ਉਪਰਾਲੇ ਸਾਨੂੰ ਵੱਧ ਤੋਂ ਵੱਧ ਕਰਨ ਦੀ ਲੋੜ ਹੈ ਤੇ ਜਿਹੜੇ ਜ਼ਹਿਨ ਦੇ ਵਿੱਚ ਅਸੀਂ ਇੱਕ ਗੱਲ ਨੂੰ ਧਿਆਨ ਰੱਖੀਏ ਬਈ ਜਿਹੜਾ ਨਵੰਬਰ 'ਚ ਵਾਪਰਿਆ ਉਹਨੂੰ ਜੇ ਅਸੀਂ ਕਹਿਣਾ ਕੀ ਵਾਪਰਿਆ ਤਾਂ ਉਹ ਇੱਕ ਕਤਲੇਆਮ ਸੀ ਸਿੱਖ ਜੈਨੋਸਾਈਡ ਸੀ ਤੇ ਜਿਹੜਾ ਜੂਨ ਦੇ ਵਿੱਚ ਵਾਪਰਿਆ ਉਹਨੂੰ ਅਸੀਂ ਘੱਲੂਕਾਰਾ ਕਹੀਏ ਜਾਂ ਫਿਰ ਸਿੱਖ ਮੈਸੇਕਰ ਜਾਂ ਬੈਟਲ ਆਫ ਅੰਮ੍ਰਿਤਸਰ ਕਹੀਏ ਜੀ ਬਿਲਕੁਲ ਜ਼ਰੂਰ ਮੇਰੀ ਬੇਨਤੀ ਹੈ ਤੇ ਆਪ ਜੀ ਸਾਰਿਆਂ ਦਾ ਧੰਨਵਾਦ ਇਸ ਮੁੱਦੇ ਦੇ ਉੱਤੇ ਸ਼ੋਅ ਕਰਨ ਦੇ ਲਈ ਜੀ ਤੇ ਤੁਸੀਂ ਇਸ ਤਰ੍ਹਾਂ ਹੀ ਪੰਥ ਦੀ ਸੇਵਾ ਕਰਦੇ ਰਹੋ ਜੀ ਮਿਹਰਬਾਨੀ ਤੁਹਾਡੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਹ ਸੀਗੇ ਸੁਰਨਜੀਤ ਸਿੰਘ ਖਾਲਸਾ ਭਾਈ ਮੁਖਤਿਆਰ ਸਿੰਘ ਜੀ ਮੁਖੀ ਸਾਡੇ ਨਾਲ ਕਾਫੀ ਸਾਰੇ ਕਾਲਰਸ ਵੀ ਜੁੜੇ ਹੋਏ ਨੇ ਉਹਨਾਂ ਨੂੰ ਵੀ ਵਿੱਚ ਵਿੱਚ ਆਪਾਂ ਸੁਣਦੇ ਰਹੀਏ ਸਤਿ ਸ਼੍ਰੀ ਅਕਾਲ ਜੀ ਤੁਸੀਂ ਔਨ ਏਅਰ ਕੌਣ ਬੋਲ ਰਹੇ ਕਿੱਥੋਂ ਬੋਲ ਰਹੇ ਹੋ ਸਤਿ ਸ਼੍ਰੀ ਅਕਾਲ ਜੀ ਮੈਂ ਰੇਸ਼ਮ ਸਿੰਘ ਬੋਲਦਾ ਨਿਊਯਾਰਕ ਤੋਂ ਜੀ ਰੇਸ਼ਮ ਸਿੰਘ ਜੀ ਸਤਿ ਸ਼੍ਰੀ ਅਕਾਲ ਕੀ ਕਹਿਣਾ ਚਾਹੋਗੇ ਤੁਸੀਂ ਮੁੱਦਾ ਲਿਆਂਦਾ ਬਹੁਤ ਵਧੀਆ ਲਿਆਂਦਾ ਜੀ ਸਰ ਹਰ ਚੀਜ਼ ਦੇ ਤਿੰਨ ਕਾਰਨ ਆਉਂਦੇ ਕੀ ਆ ਜੀ ਕਿਉਂ ਆ ਤੇ ਇਹਦੇ ਨਤੀਜੇ ਕੀ ਆ ਜੀ ਪਹਿਲੀ ਗੱਲ ਤਾਂ ਤੁਸੀਂ ਪੁੱਛਿਆ ਵੀ ਮਤਲਬ ਇਹ ਜਿਹੜਾ ਮਤਲਬ ਅਟੈਕ ਹੋਇਆ 1984 ਦਾ ਇਹ ਸੀਗਾ ਕੀ ਜੀ ਇਹਦੇ ਪਿੱਛੇ ਕਾਰਨ ਕੀ ਸੀ ਇਹ ਸਾਰੀ ਇੱਕ ਰਾਜਨੀਤਿਕ ਗੇਮ ਸੀ ਜਿਹਨੂੰ ਕਿ ਮਤਲਬ ਬਰੀਕੀ ਵਾਲਾ ਦਿਮਾਗ ਤਾਂ ਸਮਝ ਸਕਦਾ ਪਰ ਆਮ ਇਨਸਾਨ ਨਹੀਂ ਸਮਝ ਸਕਦਾ ਜੀ ਤੁਸੀਂ ਖਾਲਸਾ ਸਾਹਿਬ ਨੂੰ ਲੈ ਕੇ ਇਹਨਾਂ ਮੁਖੀ ਸਾਹਿਬ ਲਿਆਂਦਾ ਜਿੱਥੋਂ ਤੱਕ ਮੈਂ ਦੋਹਾਂ ਦੀ ਇੰਟਰਵਿਊ ਸੁਣੀ ਆ ਦੋਹੀ ਮਤਲਬ ਬਿਲਕੁਲ ਅਣਜਾਣ ਆ ਅਸਲੀਅਤ ਤੋਂ ਜੀ ਇਹ ਇੱਕ ਰਾਜਨੀਤਿਕ ਗੇਮ ਸੀ ਦਰਬਾਰਾ ਸਿੰਘ ਗਿਆਨੀ ਜੈਲ ਸਿੰਘ ਤੇ ਪ੍ਰਕਾਸ਼ ਸਿੰਘ ਬਾਦਲ ਦੀ ਜਿਨ੍ਹਾਂ ਨੇ ਮਤਲਬ ਸੰਤ ਜਾਂ ਨੈਲ ਸਿੰਘ ਭਿੰਡਰਾਂਵਾਲੇ ਨੂੰ ਵਰਤਿਆ ਜੀ ਜੀ ਤੇ ਇਹਨਾਂ ਦੋਹਾਂ ਦੀ ਟੱਕਰ ਦੇ ਵਿੱਚ ਹਰ ਕੋ ਬੰਦਾ ਆਪਣੀ ਰਾਜਨੀਤਿਕ ਲਾਹਾ ਲੈਣਾ ਚਾਹੁੰਦਾ ਸੀ ਜੀ ਤੇ ਉਹ ਤੁਸੀਂ ਆ ਗੱਲ ਕੀਤੀ ਆ ਕਿ ਇਜ਼ਰਾਈਲ ਨੇ ਉਹ ਆਰਟੀਕਲ ਦਿੱਤਾ ਜੀ ਉੱਥੇ ਸਾਥੋਂ ਟ੍ਰੇਨਿੰਗ ਲੈ ਕੇ ਗਏ ਆ ਜੇ ਉਹ ਤੇ ਕਿਉਂਕਿ ਸਿਰਫ ਇੱਕ ਸਿੱਖ ਕੌਮ ਹੈ ਜਿਹੜੀ ਸਾਨੂੰ ਟੱਕਰ ਦੇ ਸਕਦੀ ਹੈ ਇਹ ਗੱਲਾਂ ਚੰਗੀਆਂ ਲੱਗਦੀਆਂ ਸਿਰਫ ਬਾਤਾਂ ਵਿੱਚ ਜੀ ਬਈ ਜਿੱਦਾਂ ਨਾਨੀ ਮਾਂ ਕਿਸੇ ਨੂੰ ਬਾਲ ਸੁਣਾਉਂਦੀ ਆ ਬਈ ਤੁਸੀਂ ਇਹ ਗੱਲ ਸਿੱਧਾ ਦੇਖੋ ਜਿਹੜੀ ਇੱਕ ਮਤਲਬ ਯਹੂਦੀ ਕੌਮ ਹੈ ਕਿੰਨੇ ਉਹਨਾਂ ਚ ਪੜ੍ਹੇ ਲਿਖੇ ਬੰਦੇ ਆ ਕਿੰਨੇ ਉਹਨਾਂ ਨੇ ਨੋਬਲ ਪ੍ਰਾਈਜ਼ ਦਿੱਤੇ ਕਿਸੇ ਇੱਕ ਬੰਦੇ ਦਾ ਸਿੱਖ ਦਾ ਨਾਮ ਤਾਂ ਦੱਸ ਦੇ ਜਿਹਨਾਂ ਨੇ ਨੋਬਲ ਪ੍ਰਾਈਜ਼ ਜਿੱਤਿਆ ਹੋਵੇ ਜੀ ਜੀ ਮਿਹਰਬਾਨੀ ਮਿਹਰਬਾਨੀ ਤੁਹਾਡੀ ਕਿਉਂਕਿ ਸਮਾਂ ਮੇਰੇ ਕੋਲ ਹੈ ਨਹੀਂ ਬੜੇ ਸਾਰੇ ਹੋਰ ਵੀ ਕਾਲਰ ਜੁੜੇ ਹੋਏ ਨੇ ਮੈਂ ਚਾਹਾਂਗਾ ਟੈਕਨੀਕਲ ਟੀਮ ਨੂੰ ਦਰਖਵਾਸਤ ਕਰਾਂਗਾ ਭਾਈ ਸਾਹਿਬ ਮੁਖਤਿਆਰ ਸਿੰਘ ਮੁਖੀ ਜੀ ਨੂੰ ਅਸੀਂ ਲੈ ਕੇ ਆਈਏ ਮੇਨ ਟੀ ਵੀ ਸਕਰੀਨ ਦੇ ਉੱਤੇ ਅਤੇ ਨਾਲ ਇੱਕ ਸਵਾਲ ਮੈਂ ਜਿਹੜਾ ਮੇਨ ਪੁੱਛਣਾ ਚਾਹੁੰਦਾ ਸੀਗਾ ਭਾਈ ਸਾਹਿਬ ਤੁਹਾਡੀ ਅਖੀਰਲੀ ਗੱਲਬਾਤ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਹੋਰਾਂ ਤੋਂ ਕੀ ਹੋਈ ਸੀਗੀ ਔਰ ਉਹਨਾਂ ਨੇ ਕੀ ਕੁਝ ਅਪੀਲ ਕੀਤੀ ਸੀਗੀ ਬੇਨਤੀ ਇਸ ਤਰ੍ਹਾਂ ਵੀ ਪਹਿਲਾਂ ਤਾਂ 1 ਜੂਨ ਨੂੰ ਜਿਹੜਾ 12:30 ਵਜੇ ਸਰਕਾਰ ਨੇ CRP ਤੇ BSF ਨੇ ਗੋਲੀ ਚਲਾਈ ਜਿਹਦੇ ਵਿੱਚ 11 ਸਿੰਘ ਸ਼ਹੀਦ ਹੋਏ 25 ਤੋਂ ਵੱਧ ਪੱਟੜ ਹੋਏ ਅਤੇ 2 ਤਰੀਕ ਨੂੰ ਸੰਤਾਂ ਦੀ ਜਿਹੜੀ ਵੀਡੀਓ ਹੈ ਆਡੀਓ ਹੈ ਅਸੀਂ ਅੱਜ ਵੀ ਵੇਖਦੇ ਹਾਂ ਉਦੋਂ ਵੀ ਪੱਤਰਕਾਰ ਸੰਤਾਂ ਕੋਲੇ ਗਏ ਸੀ ਸੰਤਾਂ ਨੇ ਬਚਨ ਕੀਤਾ ਸੀ ਹਾਂਜੀ ਸੰਤਾਂ ਨੇ ਬਚਨ ਕੀਤਾ ਸੀ ਵੀ ਏਦੋਂ ਵੱਡਾ ਪਾਪ ਹੋਰ ਕੋਈ ਹੋ ਨਹੀਂ ਸਕਦਾ
ਗੋਰਿਆਂ ਦੇ ਵੀ ਇਹਨਾਂ ਨੇ ਜੁਲਮ ਮਾਤ ਪਾ ਦਿੱਤੇ ਨੇ ਤੇ ਸ੍ਰੀ ਅਕਾਲ ਦਰਬਾਰ ਸਾਹਿਬ ਤੇ ਜੋ ਅਟੈਕ ਕੀਤਾ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ ਅਤੇ ਹੁਣ ਕਮਰ ਕਸਾ ਕਰਕੇ ਬੈਠਣ ਨਾ ਕਮਰ ਕਸਾ ਕਰਕੇ ਤੁਰ ਪੈਣ ਤੇ ਨਿੰਦਕਾਂ ਨੂੰ ਸੋਧਿਆ ਜਾਵੇ। ਲੈਟਸ ਹੈਵ ਅ ਲੁੱਕ ਔਨ ਦੈਟ ਵੀਡੀਓ। ਭਾਈ ਸਾਹਿਬ ਜੀ ਸਾਡੇ ਕੋਲ ਵੀਡੀਓ ਹੈਗੀ ਹੈ ਮੌਜੂਦ, ਇੱਕ ਵਾਰੀ ਆਪਾਂ ਦਰਸ਼ਕਾਂ ਨੂੰ ਦਿਖਾ ਦਈਏ। ਠੀਕ ਹੈ, ਜਰੂਰ ਦਿਖਾਓ ਜੀ। संत जनरैल सिंह पिंडरांवाले उन्होंने जद 2 जून नू जिवें कि सानू खुद आप भाई साहब मुख्तार सिंह मुखी जी दस रहे ने विटनेस ने राज दे सारे पाप नू इस राज वाले ने मौत पा दिता जो श्री हरिमंदर साहब ते हमला किया। मेरे वालों सिखां नू पुर जोर अपील है इहदा मूँह तोड़वां जवाब देण, केवल कमर कसा ना करन, कमर कसा करके तुरन। ਸਿੱਖਾਂ ਦੇ ਉੱਪਰ ਇਦੋਂ ਹੋਰ ਕੋਈ ਵੱਡੀ ਗੁਲਾਮੀ ਦੀ ਨਿਸ਼ਾਨੀ ਨਹੀਂ ਹੋ ਸਕਦੀ ਜਿਹੜਾ ਹੁਣ ਪਾਪ ਹੋਇਆ। ਜੀ ਬਿਲਕੁਲ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਔਰ ਐਗਜ਼ੈਕਟ ਵਰਡ ਟੂ ਵਰਡ ਉਹਨਾਂ ਨੇ ਇਹ ਗੱਲ ਬੋਲੀ ਜੀ। ਮੈਂ ਹੋਰ ਇਸ ਬਾਰੇ ਜਾਣਨਾ ਚਾਹਾਂਗਾ ਔਰ ਜਾਣਨਾ ਚਾਹਾਂਗਾ ਕਿ ਕੁਝ ਵਾਪਰਿਆ ਔਰ ਕੀ ਕੁਝ ਸਾਜਿਸ਼ ਤੁਹਾਨੂੰ ਲੱਗਦੀ ਹੈ ਤੁਹਾਡੇ ਪੁਆਇੰਟ ਆਫ ਵਿਊ ਤੋਂ। ਫਿਲਹਾਲ ਇੱਕ ਬ੍ਰੇਕ ਲਈ ਇੱਥੇ ਰੁਕੇ, ਕਾਫੀ ਸਾਰੇ ਕਾਲਰਸ ਵੀ ਸਾਡੇ ਨਾਲ ਮੌਜੂਦ ਨੇ। ਮੈਂ ਕਾਲਰਸ ਨੂੰ ਵੀ ਦਰਖਾਸਤ ਕਰਾਂਗਾ ਕਿ ਤੁਸੀਂ ਆਪਣੀ ਫੋਨ ਲਾਈਨ ਨਾ ਕੱਟਿਓ, ਤੁਹਾਨੂੰ ਵੀ ਅਸੀਂ ਮੌਕਾ ਦੇਵਾਂਗੇ, ਤੁਸੀਂ ਵੀ ਇਸ ਮੰਚ ਦੇ ਉੱਤੇ ਆ ਕੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਫਿਲਹਾਲ ਰੁਕ ਰਹੇ ਇੱਕ ਬ੍ਰੇਕ ਲਈ। ਬਹੁਤ ਬਹੁਤ ਸਵਾਗਤ ਹੈ। ਗੱਲ ਇੱਥੇ ਹੋ ਰਹੀ ਹੈ ਤੀਜਾ ਘੱਲੂਘਾਰਾ ਜਿਹਨੂੰ ਕਿਹਾ ਜਾ ਰਿਹਾ, ਆਖਿਰਕਾਰ ਹੋਇਆ ਕੀ ਸੀਗਾ। ਔਰ ਭਾਈ ਮੁਖਤਿਆਰ ਸਿੰਘ ਮੁਖੀ ਜੀ ਖੁਦ ਆਪ ਚਸ਼ਮਦੀਦ ਗਵਾਹ ਨੇ ਉਸ ਪੂਰੇ ਘੱਲੂਘਾਰੇ ਦੇ, ਉਹਦੇ ਉੱਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਾਹਿਬ ਮੈਨੂੰ ਹੁਣ ਤੁਸੀਂ ਦੱਸੋ ਕਿ ਅਖੀਰਲੀ ਗੱਲ, ਸੰਤ ਜੀ ਨੇ ਇਹ ਕਹੀ ਕਿ ਸਾਨੂੰ ਕਮਰ ਕੱਸਾ ਬੰਨ ਲੈਣਾ ਚਾਹੀਦਾ ਹੈ, ਸਰਕਾਰਾਂ ਵੱਲੋਂ ਇਹ ਜ਼ੁਲਮ ਸਾਡੇ ਉੱਤੇ ਕੀਤਾ ਜਾ ਰਿਹਾ, ਤਾਂ ਕਿੰਨੇ ਕੁ ਸਿੰਘ ਸਾਡੇ ਸ਼ਹੀਦ ਹੋਏ ਹੋਣਗੇ ਉਸ ਟਾਈਮ ਇਸ ਪੂਰੇ ਘੱਲੂਘਾਰੇ ਦੇ ਵਿੱਚ? ਦੇਖੋ ਭਾਈ ਹਰਕੀਰਤ ਸਿੰਘ ਜੀ, ਪੂਰੀ ਗਿਣਤੀ ਬਾਰੇ ਤਾਂ ਮੈਂ ਕੁਛ ਕਹਿ ਨਹੀਂ ਸਕਦਾ, ਪਰ ਲੇਕਿਨ ਬਹੁਤ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਯਾਤਰੂ ਸੀਗੇ ਉੱਥੇ, ਕਿਉਂਕਿ ਜਦੋਂ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਉਸ ਨੂੰ ਦੇਖਣ ਵਾਸਤੇ 1 ਤਰੀਕ ਜਿਹੜੀ ਸੀ ਜੂਨ ਨੂੰ ਸੰਗਤਾਂ ਵਿੱਚ ਰੋਸ ਸੀਗਾ, ਉਹ ਦੇਖਣ ਵਾਸਤੇ ਜਥੇ ਗ੍ਰਿਫਤਾਰੀ ਦੇਣ ਵਾਸਤੇ ਆ ਰਹੇ ਸੀਗੇ, ਉਹ ਵੀ ਲਗਾਤਾਰ ਆ ਰਹੇ ਸੀਗੇ। ਅਤੇ ਫਿਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਦਾ ਪੁਰਬ ਸੀ 3 ਤਰੀਕ ਦਾ, ਉਹਦੇ ਵਾਸਤੇ ਵੀ ਸੰਗਤਾਂ ਦਰਸ਼ਨ ਕਰਨ ਵਾਸਤੇ ਆ ਰਹੀਆਂ ਸਨ, ਬੱਚੇ, ਬੀਬੀਆਂ, ਬਜ਼ੁਰਗ, ਨੌਜਵਾਨ। ਇਹ ਗਿਣਤੀ ਕਿੰਨੀ ਸੀ? ਕਾਫੀ ਗਿਣਤੀ ਸੀ, ਲੇਕਿਨ ਜਿਹੜੇ ਜਥੇਬੰਦੀ ਦੇ ਵਿੱਚ ਸਿੰਘ ਸੀ, ਸੰਤਾਂ ਦੇ ਨਾਲ ਸਿੰਘ ਸੀ, ਉਹ 150 ਤੋਂ ਲੈ ਕੇ 200 ਤੱਕ ਸਿੰਘ ਸੀਗੇ ਸਾਰੇ। ਤੇ ਉੱਥੇ ਯਾਤਰੂ ਬਹੁਤ ਜ਼ਿਆਦਾ ਸ਼ਹੀਦ ਕੀਤੇ ਗਏ, ਅਤੇ ਜਿਹੜੇ ਜਿਹਨਾਂ ਨੂੰ ਬਖਸ਼ਿਆ ਨਹੀਂ ਗਿਆ, ਨਾ ਬੱਚਾ ਬਖਸ਼ਿਆ ਗਿਆ, ਨਾ ਬਜ਼ੁਰਗ, ਨਾ ਕੋਈ ਬਜ਼ੁਰਗ ਬੀਬੀ, ਜਿਹੜਾ ਵੀ ਅੱਗੇ ਆਇਆ ਦਾਣਿਆਂ ਵਾਂਗੂ ਭੁੰਨ ਦਿੱਤੇ, ਕਿਸੇ ਨਾਲ ਕੋਈ ਹਮਦਰਦੀ ਨਹੀਂ ਕੀਤੀ ਗਈ, ਇਉਂ ਜਿਵੇਂ ਨਸਲ ਕੁਸ਼ੀ ਕੀਤੀ ਗਈ। ਅਤੇ ਜਿਹੜਾ ਜਾਣ ਬੁੱਝ ਕੇ ਜਿਵੇਂ ਉਹਨਾਂ ਨੇ ਇਹ ਦਿਨ ਚੁਣਿਆ ਸੀਗਾ ਕਿ ਸਿੱਖਾਂ ਨੂੰ ਸਬਕ ਸਿਖਾਇਆ ਜਾਵੇ, ਚਲੋ ਮੰਨ ਲਓ ਇੱਥੇ ਤਾਂ ਸੰਤ ਬਾਬਾ ਜਰਨੈਲ ਸਿੰਘ ਜੀ ਸਨ ਜਿਹਦਾ ਉਹ ਬਹਾਨਾ ਲੈ ਰਹੇ ਨੇ ਕਿ ਸੰਤ ਜਰਨੈਲ ਸਿੰਘ ਨੂੰ ਗ੍ਰਿਫਤਾਰ ਕਰਨ ਵਾਸਤੇ ਜਾਂ ਉਹਨਾਂ ਨੂੰ ਅਸੀਂ ਮਤਲਬ ਕਿ ਸ਼ਹੀਦ ਕਰਨ ਵਾਸਤੇ ਅਟੈਕ ਕੀਤਾ ਸਰਕਾਰ ਨੇ, ਪਰ 37 ਗੁਰਦੁਆਰੇ ਸਾਹਿਬਾਨ ਜਿਹੜੇ ਮਹਾਰਾਜ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਸੀਗੇ ਉਹਨਾਂ ਦੇ ਉੱਤੇ ਵੀ ਉਸੇ ਦਿਨ ਅਟੈਕ ਕੀਤਾ ਗਿਆ। ਉਹ ਕਿਉਂ ਕੀਤਾ ਗਿਆ? ਕਿਉਂਕਿ ਉਹ ਤੋਂ ਇਹ ਬਿਲਕੁਲ ਸਪਸ਼ਟ ਦਿਖਦਾ ਕਿ ਸਿੱਖ ਕੌਮ ਨੂੰ ਬੜਾ ਵੱਡਾ ਸਬਕ ਸਿਖਾਉਣ ਵਾਸਤੇ ਇਹ ਸਮੇਂ ਦੀ ਹਕੂਮਤ ਨੇ, ਉਸ ਵੇਲੇ ਦੀ ਪ੍ਰਾਈਮ ਮਿਨਿਸਟਰ ਨੇ ਇਹ ਹੱਲਾ ਹਮਲਾ ਕਰਵਾਇਆ ਤੇ ਕੀਤਾ, ਕਿਉਂਕਿ ਉਹਨੂੰ ਦੁੱਖ ਸੀ ਕਿ ਸਿੱਖ ਹਮੇਸ਼ਾ ਹੀ ਇਹ ਆਪਣੀਆਂ ਮੰਗਾਂ ਜੋ ਹੱਕੀ ਮੰਗਦੇ ਰਹਿੰਦੇ ਨੇ, ਅਤੇ ਭਾਵੇਂ ਉਹ ਪੰਜਾਬੀ ਸੂਬੇ ਦਾ ਮੋਰਚਾ ਹੋਵੇ, ਭਾਵੇਂ ਐਮਰਜੈਂਸੀ ਦੇ ਦਰਮਿਆਨ 75 ਵਿੱਚ ਐਮਰਜੈਂਸੀ ਲਾਈ ਸੀ ਉਹਦੇ ਵਰਖਲਾ ਮੋਰਚਾ ਲਾਇਆ 19 ਮਹੀਨੇ ਚੱਲਿਆ, ਅਤੇ ਹੁਣ ਭਾਵੇਂ ਪਾਣੀਆਂ ਦਾ ਮੋਰਚਾ ਸੀਗਾ, ਪੰਜਾਬੀ ਬੋਲਦੇ ਇਲਾਕੇ ਸੀਗੇ, ਚੰਡੀਗੜ੍ਹ ਦਾ ਮਸਲਾ ਸੀਗਾ, ਇਹ ਸਾਰੇ ਮਸਲੇ ਜਿਹੜਾ ਸੀਗਾ ਉਹ ਜਿਹੜੀ ਰਾਜਸੀ ਪਾਰਟੀ ਸੋ ਮੰਗ ਰਹੀ ਸੀਗੀ, ਪਰ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਤਾਂ ਜਿਹੜੇ ਸਿੱਖਾਂ ਨੂੰ ਨਜਾਇਜ਼ ਗ੍ਰਿਫਤਾਰ ਕੀਤਾ ਜਾ ਰਿਹਾ ਸੀਗਾ, ਬਿਲਕੁਲ ਉਹਨਾਂ ਦੀ ਰਿਹਾਈ ਵਾਸਤੇ ਜਦੋਂ ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਜੀ ਪੈਰਵਾਈ ਕਰਨ ਵਾਸਤੇ ਗਏ ਸੀ ਉਹਨਾਂ ਨੂੰ ਵੀ ਅਰੈਸਟ ਕਰ ਲਿਆ, ਫਿਰ ਮਹਾਂਪੁਰਖਾਂ ਨੇ ਅਖੀਰ ਦੇ ਵਿੱਚ ਆ ਕੇ ਇਹ ਗੱਲ 19 ਜੁਲਾਈ 1982 ਨੂੰ ਮੋਰਚਾ ਲਾਇਆ ਸੀਗਾ, ਜਿਹਦੇ ਵਾਸਤੇ ਫਿਰ ਜਦੋਂ ਇਹ ਮੋਰਚਾ ਇਕੱਠਾ ਹੋਇਆ ਉਦੋਂ ਇਹਦੇ ਵਿੱਚ ਸਾਰਿਆਂ ਨੇ ਇਹ ਮੰਗਾਂ ਰੱਖੀਆਂ
ਜਿਹੜਾ 1973 ਦੇ ਵਿੱਚ ਆਨੰਦਪੁਰ ਦਾ ਮਤਾ ਸਰਦਾਰ ਕਪੂਰ ਸਿੰਘ ਜੀ ਨੇ ਲਿਖਿਆ ਸੀਗਾ, ਉਹ ਆਨੰਦਪੁਰ ਦਾ ਮਤਾ ਲੈਣ ਵਾਸਤੇ ਇਹ ਧਰਮਯੁੱਧ ਮੋਰਚਾ ਲਾਇਆ ਗਿਆ। ਇਸ ਮੋਰਚੇ ਦੇ ਦਰਮਿਆਨ ਹੀ ਮੇਰਾ ਖਿਆਲ 6 ਅਗਸਤ 1983 ਨੂੰ ਜਿਹੜੇ ਭਾਈ ਅਮਰੀਕ ਸਿੰਘ ਜੀ ਸੀ, ਭਾਈ ਬਾਬਾ 18 ਸਿੰਘ ਸੀ, ਕੁਝ ਹੋਰ ਸਿੰਘ ਸੀ, ਉਹ ਰਿਹਾ ਕੀਤੇ ਗਏ। ਲੇਕਿਨ ਉਦੋਂ ਪਹਿਲਾਂ 13 ਅਪ੍ਰੈਲ 1983 ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਮਰ ਜੀਵੜਿਆਂ ਨੇ ਸਹੁੰ ਚੁੱਕੀਆਂ, ਲੱਖਾਂ ਦੀ ਗਿਣਤੀ ਵਿੱਚ ਮਰ ਜੀਵੜਿਆਂ ਨੇ ਸਹੁੰ ਚੁੱਕੀਆਂ ਕਿ ਜਿੰਨਾ ਚਿਰ ਸਾਡਾ ਮੋਰਚਾ, ਸਾਡੀਆਂ ਮੰਗਾਂ ਸਾਨੂੰ ਨਹੀਂ ਮਿਲਦੀਆਂ, ਅਸੀਂ ਉਹਨਾਂ ਚਿਰ ਇਹਦੇ ਉੱਤੇ ਪੂਰਾ ਪਹਿਰਾ ਦੇਵਾਂਗੇ। ਸਾਨੂੰ ਜੇ ਸ਼ਹਾਦਤ ਦਾ ਜਾਮ ਪੀਣਾ ਪਿਆ ਤਾਂ ਪੀਵਾਂਗੇ। ਉਹਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਵੀ ਸਭ ਤੋਂ ਪਹਿਲਾਂ ਸਹੁੰ ਚੁੱਕੀ ਸੀਗੀ ਮਰ ਜੀਵੜਿਆਂ ਵਿੱਚ। ਉਹ ਉਸ ਗੱਲ ਨੂੰ ਲੈ ਕੇ ਆਮ ਸੰਗਤਾਂ ਨੂੰ ਕਿਹਾ ਕਰਦੇ ਸੀ, ਸੰਗਤ ਜੀ ਇੱਕ ਕਾਪੀ ਜਿਹੜੀ ਆਨੰਦਪੁਰ ਮਤੇ ਦੀ ਉਹ ਮੇਰੀ ਜੇਬ ਵਿੱਚ ਵੀ ਹੈ, ਅਗਰ ਕਿਸੇ ਲੀਡਰ ਨੇ ਇਸ ਤੋਂ ਘੱਟ ਕੋਈ ਮੰਗ ਮੰਨਣ ਦੀ ਗੱਲ ਕੀਤੀ ਤਾਂ ਮੈਂ ਸੰਗਤਾਂ ਨਾਲ ਚੌਕੀਦਾਰ ਹੋਣ ਤੱਕ ਜ਼ਰੂਰ ਦੱਸੂਗਾ ਕਿ ਵੀ ਇਹ ਜਿਹੜੀਆਂ ਮੰਗਾਂ ਇੰਨੀਆਂ ਕੁ ਮੰਗ ਮੰਨ ਰਹੇ ਆ ਤੇ ਇੰਨੀਆਂ ਕੁ ਲੈ ਰਹੇ ਨੇ, ਤੇ ਜੇ ਅਗਲਾ ਪ੍ਰੋਗਰਾਮ ਸਾਰੀ ਸੰਗਤ ਦਾ ਹੋਊਗਾ। ਇਸ ਕਰਕੇ ਸੰਤ ਐਲਾਨੀਆ ਤੌਰ ਤੇ ਗੱਲਾਂ ਕਰਦੇ ਸੀਗੇ। ਪਰ ਮੈਂ ਇੱਥੇ ਤੁਹਾਨੂੰ ਹਰਕੀਰਤ ਸਿੰਘ ਜੀ ਬੇਨਤੀ ਕਰਾਂਗਾ, ਜਿਹੜੇ ਟੀਵੀ ਤੇ ਤੁਸੀਂ ਦਿਖਾ ਰਹੇ ਹੋ ਨਾ, ਮਤਲਬ ਕਿ ਉਸ ਵੇਲੇ ਦਾ ਸੀਨ, ਇਹ ਬਲੈਕ ਥੰਡਰ ਦਾ ਸੀਨ ਹੈ, ਇਹ 1984 ਦਾ ਸੀਨ ਨਹੀਂ ਹੈਗਾ, ਕਿਉਂਕਿ ਜਿਹੜੇ ਹੱਥਕੜੇ ਕਰਕੇ ਉਹ ਜਿਹੜੇ ਉਸ ਵੇਲੇ ਇਹ ਬਲੈਕ ਥੰਡਰ ਵੇਲੇ ਭਾਵੇਂ ਸੀ ਜੇਲ੍ਹ ਵਿੱਚ, ਸਾਨੂੰ ਪਤਾ ਲੱਗਿਆ ਸੀਗਾ ਸਰਕਾਰ ਨੇ ਇਸ ਘੱਲੂਘਾਰੇ ਨੂੰ ਜਾਇਜ਼ ਠਹਿਰਨ ਵਾਸਤੇ ਬਲੈਕ ਥੰਡਰ ਕੀਤਾ ਸੀਗਾ। ਇਹ ਉਹਦੇ ਵਿੱਚ ਲੋਕ ਜਿਵੇਂ ਮੂਵੀ ਦੇ ਕੈਮਰੇ ਲਾ ਕੇ ਇਹਨਾਂ ਨੂੰ ਮਤਲਬ ਕਿ ਚੰਗੀ ਤਰ੍ਹਾਂ ਕੁਰਸੀਆਂ ਲਾ ਕੇ ਤੇ ਉੱਤੇ ਸ਼ਾਮਾਨੇ ਲਾ ਕੇ ਲੰਗਰ ਹਾਲ ਦੇ ਉੱਤੇ ਬੜੇ ਪਿਆਰ ਦੇ ਨਾਲ ਮਤਲਬ ਕਿ ਸਾਰਾ ਦਿਖਾ ਰਹੇ ਸੀਗੇ। ਪਰ ਲੇਕਿਨ ਬਲੂ ਜਿਹੜਾ ਮਤਲਬ ਕਿ ਘੱਲੂਘਾਰਾ ਤੀਜਾ 1984 ਦਾ ਸੀ, ਉਦੋਂ ਤਾਂ ਸਿੰਘਾਂ ਨੂੰ ਮਤਲਬ ਕਿ ਪਾਣੀ ਵੀ ਨਸੀਬ ਨਹੀਂ ਹੋਇਆ ਪੀਣ ਵਾਸਤੇ, ਭੁੱਖ ਦੇ ਮਾਰੇ ਸੀਗੇ, ਦੁੱਖ ਦੇ ਮਾਰੇ ਸੀ ਇਸ ਗੱਲ ਦੇ ਤੇ ਭਾਵੇਂ, ਪਰ ਲੇਕਿਨ ਹੌਸਲੇ ਬੁਲੰਦ ਸੀਗੇ ਉਹਨਾਂ ਮਹਾਂਪੁਰਸ਼ਾਂ ਨੇ, ਮਤਲਬ ਇਸ ਤਰ੍ਹਾਂ ਜਿਹੜੇ ਸਿੰਘ ਸੀ ਉਸ ਵੇਲੇ ਹੱਥ ਕਰਕੇ ਥੱਲੇ ਕਰਕੇ ਨਹੀਂ ਸੀ ਆਏ, ਉਹ ਆਪਣੇ ਆਪ ਨੂੰ ਮਤਲਬ ਕਿ ਉਹਨਾਂ ਨੇ ਸ਼ਹਾਦਤਾਂ ਜਾਮ ਕੀਤਾ ਤੇ ਜਾਂ ਜਿਹੜੇ ਲੰਗਰ ਆਪਣਾ ਗੁਰੂ ਰਾਮਦਾਸ ਸਰਾਂ ਵਾਲੇ ਪਾਸੇ ਸਿੰਘ ਸੀ, ਕੁਛ ਪਰਿਵਾਰ ਸੀਗੇ, ਉਹ ਗਏ ਨੇ ਜਦੋਂ ਉਹਨਾਂ ਨੇ ਅਨਾਊਂਸਮੈਂਟ ਕੀਤਾ, ਪਰ ਇੱਧਰ ਕੋਈ ਅਨਾਊਂਸਮੈਂਟ ਨਹੀਂ ਸੀ ਹੋਈ। ਮੈਂ ਬੇਨਤੀ ਕਰਾਂਗਾ ਵੀ ਸਰਕਾਰ ਵੱਲੋਂ ਇਹ ਕਿਸਮ ਦਾ ਕਾਰਨ ਹੈ ਵੀ ਸਿੰਘਾਂ ਨੂੰ ਥੱਲੇ ਲਾਉਣ ਵਾਸਤੇ ਇਹੋ ਜਿਹੀਆਂ ਵੀਡੀਓ ਜਿਹੜੀਆਂ ਨੇ ਵੱਧ ਤੋਂ ਵੱਧ ਸ਼ੇਅਰ ਕਰਦੇ ਨੇ। ਰਹੁ ਵਿਚਾਰ, ਮੈਂ ਬੇਨਤੀ ਕਰ ਰਿਹਾ ਸੀ ਵੀ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਜਿਹੜਾ ਧਰਮਯੁੱਧ ਮੋਰਚੇ ਵਿੱਚ ਉਹਨਾਂ ਨਾਲ ਪਰਨ ਕੀਤਾ ਸੀਗਾ, ਉਹ ਤੇ ਪਹਿਰਾ ਦਿੰਦੇ ਹੋਏ ਆ ਉਹਨਾਂ ਨੇ ਆਖਰੀ ਦਮ ਤੱਕ ਤੇ ਆਪਣੀ ਸ਼ਹਾਦਤ ਤੱਕ ਉਹ ਚੀਜ਼ ਤੇ ਪਹਿਰਾ ਦਿੱਤਾ ਉਹਨਾਂ ਨੇ। ਬਿਲਕੁਲ, ਕਿਉਂਕਿ ਉਹ ਖਿਆਲ ਹੁੰਦੇ ਸੀਗੇ ਕਿ ਬਈ ਜਿਹੜੀ ਗੱਲ ਕਹਿਤੀ ਉੱਤੇ ਹੁਣ ਪਹਿਰਾ ਦੇਣਾ। ਭਾਈ ਸਾਹਿਬ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਲਈ ਕੀ ਸੁਨੇਹਾ ਦੇਣਾ ਚਾਹੋਗੇ? ਮੈਂ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ ਆਪਦੇ ਮਾਧਿਅਮ ਰਾਹੀਂ ਜਸ ਟੀਵੀ ਰਾਹੀਂ ਇਹ ਬੇਨਤੀ ਕਰਦਾ ਹਾਂ ਕਿ ਉਹਨਾਂ ਸ਼ਹੀਦਾਂ ਸਿੰਘਾਂ ਦੇ ਜਿਹੜੇ ਕੁਰਬਾਨੀ ਹੈ ਉਹਨੂੰ ਕਦਾਚਿਤ ਨਾ ਆਪਾਂ ਭੁੱਲਾਂਗੇ ਤੇ ਨਾ ਭੁਲਾਇਆ। ਹਮੇਸ਼ਾ 36 ਸਾਲ ਹੋ ਗਏ ਨੇ, ਭਾਵੇਂ ਉਹ ਜਿਹੜੇ ਨਿਸ਼ਾਨ ਸੀਗੇ, ਭਾਵੇਂ ਤੋਪਾਂ ਦੇ ਗੋਲਿਆਂ ਦੇ ਨਿਸ਼ਾਨ ਸੀ, ਭਾਵੇਂ ਉਹ ਗੋਲੀਆਂ ਦੇ ਨਿਸ਼ਾਨ ਸੀ, ਜੇ ਜੇਲ੍ਹਾਂ ਵਾਲੇ ਬਾਗ ਵਿੱਚ ਅੰਗਰੇਜ਼ ਨੇ ਗੋਲੀ ਚਲਾਈ ਅੱਜ ਤੱਕ ਉਹ ਸਾਂਭੇ ਗਏ ਨੇ, ਤਾਂ ਦਰਬਾਰ ਸਾਹਿਬ ਦੇ ਵਿੱਚ ਜਿੰਨੀਆਂ ਗੋਲੀਆਂ ਜਿੰਨੇ ਗੋਲਿਆਂ ਦੇ ਮਤਲਬ ਕਿ ਨਿਸ਼ਾਨ ਸੀ ਸਾਰੇ ਮੇਟ ਦਿੱਤੇ ਗਏ ਨੇ, ਇੱਕ ਜਗ੍ਹਾ ਤੇ ਸਿਰਫ ਰਹਿ ਗਏ ਨੇ। ਸ੍ਰੀ ਅਕਾਲ ਤਖ਼ਤ ਸਾਹਿਬ ਦੇ ਨਾਲ ਜਿਹੜੀ ਨਵੀਂ ਦਰਸ਼ਨੀ ਡਿਊਟੀ ਬਣਾਈ ਸੀ ਬਾਬਾ ਖੜਗ ਸਿੰਘ ਜੀ ਉਹਨਾਂ ਨੇ, ਪਰ ਲੇਕਿਨ ਜਿਹੜੇ ਇਸ ਕੌਮ ਦੇ ਦਿਲਾਂ ਦੇ ਉੱਤੇ ਨਿਸ਼ਾਨ ਬਣ ਚੁੱਕੇ ਨੇ, ਉਹ ਨਹੀਂ ਜਾਣਗੇ, ਨਾ ਉਹ ਨਹੀਂ ਭੁੱਲ ਸਕਦੇ, ਔਰ ਨਾ ਹੀ ਅਸੀਂ ਉਹਨੂੰ ਭੁਲਾਉਣ ਦੀ ਕੋਸ਼ਿਸ਼ ਵੀ ਕਰਾਂਗੇ, ਕਿਉਂਕਿ ਇਹ ਜਿਹੜੀ ਘੱਲੂਘਾਰਾ ਦੀ ਗੱਲ ਅਸੀਂ ਕੀਤੀ ਵਾਕਈ ਸਾਡੇ ਦਿਲ ਦੇ ਵਿੱਚ ਵਸਿਆ ਹੋਇਆ ਔਰ ਇਹਨੂੰ ਅਸੀਂ ਨਹੀਂ ਭੁਲਾ ਸਕਦੇ। ਮਿਹਰਬਾਨੀ ਭਾਈ ਮੁਖਤਿਆਰ ਸਿੰਘ ਮੁੱਖੀ ਜੀ, ਤੁਸੀਂ ਸਾਡੇ ਨਾਲ ਜੁੜੇ, ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਸਾਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਨਹੀਂ ਤਾਂ ਮੈਂ ਤੁਹਾਨੂੰ ਹੋਰ ਵੀ ਜਾਣਨਾ ਚਾਹੁੰਦਾ ਸੀਗਾ ਕਿ ਉਸ ਟਾਈਮ ਜਿਹੜਾ ਘੱਲੂਘਾਰਾ ਹੋਇਆ ਇਹਦੀ ਕਿਉਂ ਲੋੜ ਪਈ ਸੀਗੀ ਸਰਕਾਰ ਨੂੰ, ਔਰ ਜਿਵੇਂ ਸਾਡੇ ਕਾਲਰਸ ਨੇ ਵੀ ਇਹ ਗੱਲ ਕਰਕੇ ਦੱਸੀ ਹੈ, ਇੱਕ ਰਾਜਨੀਤਿਕ ਸ਼ੜਯੰਤਰ ਸੀਗਾ ਜਿਹਦੇ ਤਹਿਤ ਇਹ ਸਾਰਾ ਵਾਪਰਦਾ ਔਰ ਇਹ ਸਭ ਕੁਝ ਹੋਇਆ। ਤੁਹਾਨੂੰ ਅੱਜ ਦਾ ਮੁੱਦਾ ਕਿਵੇਂ ਲੱਗਿਆ? ਸਾਨੂੰ ਈਮੇਲ ਰਾਹੀਂ ਆਪਣੇ ਮੈਸੇਜ ਲਿਖ ਕੇ ਭੇਜ ਸਕਦੇ ਹੋ, hakeerat@justbroadcasting.com, info@justbroadcasting.com ਦੇ ਉੱਤੇ। ਜਿਨ੍ਹਾਂ ਕਾਲਰਸ ਦੀ ਮੈਂ ਕਾਲਸ ਨਹੀਂ ਚੱਕ ਪਾਇਆ ਉਹਨਾਂ ਤੋਂ ਮੈਂ ਮਾਫ਼ੀ ਚਾਹਾਂਗਾ, ਲੇਕਿਨ ਮੈਂ ਤੁਹਾਡੇ ਈਮੇਲਸ ਦੀ ਉਡੀਕ ਕਰਾਂਗਾ। ਫਿਲਹਾਲ ਮੈਨੂੰ ਦਵੋ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।